إبراهيم وعلى آل إبراهيم إنك حميد محمد وعلى آل محمد رب هذه الدعوة التامة والصلاة القائمة محمد وبلغ مقاما محمودا الذي بعده الحمد لله وسلام على عباده الذين اصطفى أما بعد فأعوذ بالله من الشيطان الرجيم بسم الله الرحمن الرحيم وهو الذي خلق من الماء بشرا فجعله نسبا وسهرا وكان ربك قديرا سامعین کرام قرآن مجید دا 19واں پارا سورہ الفرقان اودی 54ویں آیت ہے جڑی میں تہاڈے سامنے پڑھی اللہ تعالیٰ نے سایت کریمہ دے اندر اپنی قدرت دا ایک نشان جڑا سی ویکھ رہے ہیں اس جہان دے اندر وہ بیان فرمایا کہ پانی دی ایک بوند ہوندی ہے وہ ماں دے شکم جاندی ہے اللہ تعالیٰ اس تو بالکل ایک دوسرے دے الٹ دو شیاں پیدا کر دیندا ایک لڑکا ایک لڑکی بالکل متضاد وجود مرد چیزاں ہی ہو رہا عورت چیزاں ہی ہو رہا مگر یہ دو پرزے الگ الگ بنا کے پھر انہوں اس طرح جوڑیا جیویں مقناطیس لوہے نوں کھچدا سی جال او نسب او سہرا ایک پاسے وہ دا تعلق اپنے باپ دادے نال خونی رشتہ جنہاں وچ جمیا ددیال سہرا اور دوجے پاسے وہ لڑکیاں لڑکے جڑے انہاں وچ رشتہ پیدا کر کے انہاں وچ کشے پیدا کر کے شادیاں ہوندیاں نکاح ہوندے سسرالی اللہ پاک دا ویکھو جہان میں کیویں آباد کردا پانی دی ایک بوند ہے دو چیزاں وچوں نکلدیاں بالکل ایک دوسرے دے الٹ مگر وہ پھر پرزے آپس دے انے جڑے جا لاؤ نسب سہرا کسے پاسے وہ چاچیاں تایاں نال جڑیا اپنے نسب نال کسے پاسے سسرال آپ کسی شادی ہوئی گا اپنے تیاں پوت کسی دے وکانا ربو کا قدیرہ رب دا ویکھدا تو اپنے رب دیاں قدرتاں تیرے رب دے کڈے کمال ہے ایک بوند پانی نہ جہان آباد کرتا لڑکی لڑکا پھر انہاں وچ آپس محبت پھر ددیال اور ننہال بنا دیتے پچھلا خطبہ تو بھی سنیا کہ رسول کریم علیہ السلام والسلام دی بنات طیبات دے بارے رسول پاک علیہ السلام دی بیٹیاں مگر وہ بارے ایک میرے ذہن خلش رہ گئی اور کچھ دوستوں بھی توجہ دلائی بالکل ٹھیک کہ حضرت سیدہ فاطمہ رضی اللہ تذکرہ بہت ہوندا رہا کیونکہ حسن حسین دی ماں ہے فاطمہ حضرت علی دی بیوی ہے جنت دی عورتوں دی سردار وہ بیان بھی ہوندا حضرت عثمان غنی رضی اللہ تعالیٰ نو دو بیٹیاں حضور دی خامد ام کلثوم دے رقیہ دے انہوں کا بھی بیان ہوندا وہ خلیفۃ المسلمین ہے بڑے مرتبے دے مگر وڈی بچی دا تذکرہ بہت گھٹ ہوا اور وہ خامن کا ذکر تو برائے نام ہی شاید کسی نے کیتا ہوئے ورنہ پتہ ہی نہیں وہ کہے کرن دی سی زینب رضی اللہ تعالیٰ عنہ اس تو میرے دل نے منیا نہیں اس گل میں نام مکمل چھڑتا دے سارا تو بڑی بچی کا تذکرہ اور وہ خامن کا تذکرہ بھی آنا چاہیے زینب ایڈا پیارا نام ہے ساری بدقسمتی ہے ادھر رونا ہی رویا جا سکتا کہ دنیا تک کے سانو کہڑے پاسے لے گئی بس یہ فنکار تے فنکارا جڑیاں نا انہاں دے نام پسند کر لے ہنا تے ہما تے فلانے مگر وہ نام جڑے پاک بیبیاں دے سی ارجنا تو بہتر نہ ہی کوئی نہیں وہ کسی کا دھیان نہیں ہوگا کسی نے دسیے نا بچی جمی تے زینب رکھ لا خدیجہ رکھ لا عائشہ رکھ لا موری صاحب فرسودہ توبہ توبہ کافران کی اولاد کہ اللہ دے رسول دے گھر دے نا جڑے انہاں نوں پرانے نظر آؤ نویں لب دے پھر دے ہندوؤں دے جا کے رکھ لو عیسائیوں دے رکھ لو زینب کڈا سونا نا مانا بھی ایڈا آلہ شاہجہان حسن المنظر طیب الرایہ زینب اس پودے نوں کیا جاتا جنہوں ویکھتے سی عرب تو سونا پودا ویکھن چ کوئی نہیں سی تے او دے نال دی عمدہ خوشبو کسے شے دی نہیں اے اس پودے دا نام ہے عربی چ جڑا ویکھیا جائے تو بہت سونا اور خوشبو جی جڑی وہ بس دماغ نو متر کر زینب اس تو رسول کریم علیہ السلام دی بیٹی زینب دو بیویاں زینب زینب بنت جہش زینب بنت خزیمہ گان واسی بھی حضرت علی رضی اللہ عنہ دی بچی
ਉਹਦਾ ਨਾਮ ਵੀ ਜ਼ੈਨਬ। ਹਜ਼ਰਤ ਅਬਦੁੱਲਾ ਬਿਨ ਮਸੂਦ ਰਜ਼ੀ ਦੀ ਬੀਵੀ ਜ਼ੈਨਬ, ਜ਼ੈਨਬ ਇਹ ਨਹੀਂ ਆ ਜਿਹਨਾਂ ਦਾ ਅੰਦਾਜ਼ਾ ਕੋਈ ਨਹੀਂ, ਮਗਰ ਜ਼ੈਨਬ ਨਾਂ ਨਹੀਂ ਲੋਕਾਂ ਨੂੰ ਚੰਗਾ ਲੱਗਦਾ। ਤਾਂ ਸਾਰਿਆਂ ਤੋਂ ਬੜੀ ਬੇਟੀ ਰਸੂਲ ਕਰੀਮ ਅਲੈਹਿ ਸਲਾਮ ਦੀ ਜ਼ੈਨਬ, ਔਰ ਉਹਦੇ ਖਾਮਦ ਸਕੀ ਮਾਸੀ ਦੇ ਪੁੱਤ ਭਰਾ ਹਜ਼ਰਤ ਖਦੀਜਾ ਰਜ਼ੀ ਅੱਲਾਹ ਤਾਲਾ ਨਾ, ਉਹਨਾਂ ਦੀ ਸਕੀ ਭੈਣ ਹੈ ਹਾਲਾ, ਹੇ ਅਲਿਫ ਲਾਮ ਹਿਲਾ ਹਾਲਾ, ਹਾਲਾ ਦਾ ਬੱਚਾ ਜਿਹਦਾ ਨਾਂ ਲਕੀਤ ਹੈ, ਲਾਮ ਕਾਫ ਬਨੁਤੀਆ ਯੇ ਅਰਤੋਏ, ਮਗਰ ਮਸ਼ਹੂਰ ਅਬੂ ਰਾਸ ਹੈ, ਅਬੂ ਰਾਸ ਇਬਨ ਰਬੀ ਮਸ਼ਹੂਰ ਹੈ, ਕੁਨੀਅਤ ਨਾਲ ਆਪਣੀ ਨਾਲ ਮਸ਼ਹੂਰ, ਜਿਵੇਂ ਅਬੂ ਬਕਰ ਮਸ਼ਹੂਰ। ਜਿਹੜੇ ਮੌਲਵੀ ਨੂੰ ਪੁੱਛੋ ਅਬੂ ਬਕਰ ਦਾ ਨਾਂ ਆਉਂਦਾ, ਸ਼ਾਇਦ ਹੀ ਕੋਈ ਦੱਸ ਸਕੇ, ਨਾਂ ਨਹੀਂ ਆਉਂਦਾ, ਅਬਦੁੱਲਾ ਨਹੀਂ ਪਤਾ, ਅਬੂ ਬਕਰ ਪਤਾ, ਕੁਨੀਅਤ ਫੈਲ ਗਈ ਨਾ, ਨਾਂ ਪਿੱਛੇ ਗੁੰਮ ਹੋ ਗਿਆ, ਨਾਂ ਲਕੀਤ ਹੈ ਅਬੂਲ ਆਸ ਕੁਨੀਅਤ, ਦੂਸਰਾ ਨਾਂ ਅਰਬ ਰੱਖ ਲੈਂਦੇ ਸੀ ਅਦਬ ਨਾਂ ਬੁਲਾਉਣ ਲਈ, ਜਿਵੇਂ ਹਜ਼ਰਤ ਅਲੀ ਰਜ਼ੀ ਨੂੰ ਕਹਿੰਦੇ ਸੀ ਅਬੁਲ ਹਸਨ, ਹਸਨ ਕੇ ਅੱਬਾ, ਰਸੂਲ ਕਰੀਮ ਅਲੈਹਿਸਸਲਾਮ ਅਬੁਲ ਕਾਸਿਮ, ਕਾਸਿਮ ਕੇ ਅੱਬਾ, ਜਦੋਂ ਜ਼ਿਆਦਾ ਪਿਆਰ ਨਾਲ ਸਾਹਬਾ ਬੁਲਾਉਂਦੇ ਸੀ, ਫਰਮਾਇਆ ਮੇਰੇ ਮਹਬੂਬ ਅਬੁਲ ਕਾਸਿਮ ਨੇ ਜੇ ਫਰਮਾਇਆ, ਬੱਚੇ ਦੇ ਨਾਂ ਅਸਲੀ ਨਾਂ ਲਕੀਤ, ਹਜ਼ਰਤ ਖਦੀਜਾ ਦੇ ਸਕੇ ਪਾਉਂਦੇ ਹਾਲਾ ਦੇ ਬੱਚੇ, ਔਰ ਹਜ਼ਰਤ ਖਦੀਜਾ ਦੇ ਬਾਰੇ 'ਚ ਹਦੀਸ ਪਾਕ ਆਉਂਦਾ ਵੀ ਰਸੂਲਲਾ ਇਸਲਾਮ ਤੋਂ ਪਹਿਲਾਂ ਵੀ ਉਹਦੀ ਗੱਲ ਕਰੀ ਸੀ ਮੁੜਦੀ। ਹੁਣ ਲੋਕਾਂ ਨੇ ਇਹ ਗੱਲ ਬਣਾਈ ਹੈ ਵੀ ਔਰਤ ਜਿਹੜੀ ਨਾ ਇਹ ਜਿਵੇਂ ਖਾ ਮਖਾ ਬੰਦੇ ਨੂੰ ਚਿਮਟੀ ਹੈ, ਕੋਈ ਹੈਸੀਅਤ ਨਹੀਂ, ਹੈਂ ਮੁਸਲਮੇ ਕੂਰਾ ਪ੍ਰਸਤਾਰੇ ਸਮਰਦ ਬਹਰਾਇਆ ਹਿਕਮਤ ਕੁਰਾਨ ਵੱਲ, ਇਕਬਾਰ ਆਉਂਦਾ ਜਿਹਨੇ ਔਰਤ ਨੂੰ ਨੌਕਰਾਨੀ ਸਮਝਿਆ, ਉਹਨੇ ਕੁਰਾਨ ਦੀ ਹਿਕਮਤ ਕਰ ਵੀ ਨਹੀਂ ਸਿੱਖਿਆ, ਉਹਨੂੰ ਕੁਰਾਨ ਦਾ ਪਤਾ ਹੀ ਨਹੀਂ ਲੱਗਾ ਇਹ ਮਾਂ 'ਚ ਕਿਸ ਦਰਜੇ ਦੀ ਮਾਲਕ, ਬੇਟੀ ਹੈ ਤਾਂ ਦੁੱਧ ਖਰੋ ਤੇਰੇ ਲਈ ਪਰਦਾ, ਬੀਵੀ ਹੈ ਫਰਮਾਇਆ ਸਾਰਿਆਂ ਤੋਂ ਚੰਗੇ ਉਹ ਦਿਨ ਕਿਆਮਤ ਦੇ ਗਿਣੇ ਜਾਣੇ, ਪਰਚਾ ਵੇਖਣਾ ਰੱਬ ਨੇ, ਖੈਰ ਹੁਕਮ, ਖੈਰ ਹੁਕਮ ਲਿਆ ਹਲੇ ਘਰਵਾਲੀ ਨਾਲ ਕਿੱਦਾਂ ਵਰਤਿਆ ਹੀ, ਤੂੰ ਆਲਮੇ ਦੀਨ ਕੋ ਮੇਰੀ ਅਮਾਨਤ ਲੈ ਲਈ ਸੀ, ਜਿਹਨੇ ਆਖਿਆ ਅੱਲਾਹ ਦੇ ਦੀਨ ਮੁਤਾਬਕ ਮੈਂ ਤੈਨੂੰ ਤੇਰੇ ਨਾਲ ਕਬੂਲ ਕੀਤੀ, ਮੇਰੀ ਅਮਾਨਤ ਨਾਲ ਕੀ ਵਰਤਾਓ ਕੀ, ਫਰਮਾਇਆ ਜਿਹਨਾਂ ਇਹਨੂੰ ਔਰਤ ਨੂੰ ਨੌਕਰਾਣੀ ਸਮਝਿਆ ਉਹਨਾਂ ਨੂੰ ਕੋਈ ਦੀਨ ਦਾ ਹਿੱਸਾ ਨਹੀਂ ਮਿਲਿਆ, ਔਰ ਇਸਲਾਮ ਨੂੰ ਸਮਝ ਸਕੇ, ਬੜੀ ਇੱਜ਼ਤ ਰੱਬ ਨੇ ਬਣਾਈ। ਪਿਛਲੇ ਜਮੇ 'ਚ ਸੁਣਿਆ ਕਿ ਅੱਲਾਹ ਦੇ ਰਸੂਲ ਅਲੈਹਿ ਸਲਾਮ ਫਰਮਾਇਆ ਤਿੰਨ ਭੈਣਾਂ ਜਾਂ ਤਿੰਨ ਬੇਟੀਆਂ ਰੱਬ ਕਿਸੇ ਨੂੰ ਦੇ ਦੇ ਤਾਂ ਬੁਰਾ ਨਹੀਂ ਮਨਾਇਆ, ਉਹਨਾਂ ਨੂੰ ਅੱਛਾ ਪਾਲਿਆ, ਦੋਜ਼ਖ ਵੱਲੋਂ ਪਰਦਾ ਹੋ ਗਿਆ। ਲੋਕਾਂ ਨੇ ਆਖਿਆ ਯਾਰ ਰਸੂਲ ਦੋ ਹੀ, ਫਰਮਾਇਆ ਹਾਂ ਦੋਵਾਂ ਦਾ ਵੀ ਯਾਰ, ਇੱਡੀ ਕਦਰ ਵਧਾਈ। ਤੋ ਜ਼ੈਨ ਹਜ਼ਰਤ ਖਦੀਜਾ ਹੀ ਆਖਿਆ ਵੀ ਯਾਰ ਰਸੂਲ ਮੇਰੇ ਭਾਣਜੇ ਨੂੰ ਦੇ, ਰਸੂਲਾਂ ਨੇ ਫਿਰ ਅਬੂ ਲਾਸ ਲਕੀਤ ਨੂੰ ਦੇ, ਇਹ ਇਸਲਾਮ ਨਹੀਂ ਲਿਆਇਆ, ਬਹੁਤ ਦੇਰ ਨਹੀਂ ਲਿਆਇਆ ਇਸਲਾਮ, ਦੇਰ ਕਰ ਦਿੱਤੀ ਜਿਹਨਾਂ ਨੇ ਇਸਲਾਮ ਲਿਆਉਣ, ਦੋ ਦਾ ਮਾਦ ਰਸੂਲ ਕਰੀਮ ਅਲੈਹਿ ਸਲਾਮ ਦੇ ਸਈਦਨਾ ਉਸਮਾਨ ਗਣੀ ਰਜ਼ੀ ਅੱਲਾਹ ਅਨਹੁ, ਸਈਦਨਾ ਅਲੀ ਰਜ਼ੀ ਅੱਲਾਹ ਅਨਹੁ ਸ਼ੁਰੂ 'ਚ ਇਸਲਾਮ ਲਿਆ, ਮਗਰ ਅਬੂ ਲਾਸ ਨਹੀਂ ਇਸਲਾਮ ਲਿਆ, ਇਹ ਬਹੁਤ ਦੇਰ ਨਾਲ ਮੁਸਲਮਾਨ ਹੋਏ ਜਾ ਕੇ। ਜੰਗੇ ਬਦਰ ਦੇ ਅੰਦਰ ਜਿਹੜੇ ਲੋਕ ਕੈਦ ਹੋਏ, 70 ਕਾਫਿਰ ਕੈਦੀ ਹੋਏ, ਉਹਨਾਂ 'ਚ ਅਬੂ ਲਾਸ ਵੀ ਕੈਦ ਹੈ, ਅਤੇ ਰਸੂਲ ਕਰੀਮ ਅਲੈਹਿ ਸਲਾਤ ਵ ਸਲਾਮ ਨੇ ਕਿਹਾ ਵੀ ਬਈ ਹੁਣ ਜਾਨ ਤਾਂ ਤਦ ਹੀ ਛੁੱਟਣੀ ਆ, ਬਈ ਫਿਦੀਆ ਦਿਓ, ਖਾ ਮਖਾ ਤੁਸੀਂ ਜੰਗ ਛੱਡ ਕੇ ਮੁਸਰਤ ਕੀਤੀ, ਕਿੱਥੋਂ ਪੈਂਡਾ ਕੀਤਾ ਅਤੇ ਮਦੀਨੇ ਆ ਕੇ ਸਾਨੂੰ ਤੁਸੀਂ ਬੈਠਿਆਂ ਨੂੰ ਤੰਗ ਕੀਤਾ, ਇਸ ਤੋਂ ਤੁਹਾਨੂੰ ਹੁਣ ਖਰਚਾ ਪੈਣਾ ਹੈ, ਐਵੇਂ ਨਹੀਂ ਤੁਹਾਡੀ ਜਾਨ ਛੁੱਟਣੀ, ਮੁਆਵਜ਼ਾ ਅਦਾ ਕਰੋ। ਚੁਣਾਂਚੇ ਹਜ਼ਰਤ ਅਬੂ ਲਾਸ ਨੇ ਫਿਰ ਅਜੇ ਤੱਕ ਹਜ਼ਰਤ ਜ਼ੈਨਬ ਰਜ਼ੀ ਅੱਲਾਹ ਤਾਲਾ ਮੱਕੇ 'ਚ, ਅਜੇ ਕਾਫਰਾਂ ਮੁਸਲਮਾਨਾਂ ਦੇ ਨਿਕਾਹ ਆਪਸ ਉੱਦਾਂ ਹੀ ਕਹਿਣ, ਬਹੁਤ ਬਾਅਦ ਸੂਰਾ ਮੁਮਤਹਿਨਾ ਚੱਲਾ ਨੇ ਫਿਰ ਉਹ ਖਤਮ ਕੀਤੇ, ਜਿਹਦੇ ਹਜ਼ਰਤ ਅਬੂ ਬਕਰ ਦੀ ਉਹਨਾਂ ਨੇ ਫਿਰ ਕਾਫਰ ਬੀਵੀ ਨੂੰ ਛੱਡ ਦਿੱਤਾ, ਹਜ਼ਰਤ ਉਮਰ ਨੇ ਛੱਡ ਦਿੱਤਾ, ਮੁਸਲਮਾਨ ਲੜਕੀਆਂ ਉਹਨਾਂ ਦੇ ਘਰੋਂ ਕੱਢੀਆਂ ਗਈਆਂ, ਮਗਰ ਅਜੇ ਰਿਸ਼ਤਾ ਨਾਤਾ ਚੱਲਦਾ ਸੀ। ਤੋ ਹਜ਼ਰਤ ਅਬੂ ਰਾਸ ਨੇ ਉਸ ਜ਼ਮਾਨੇ 'ਚ ਫਿਰ ਮੱਕੇ ਪੈਗਾਮ ਭੇਜਿਆ ਕਿ ਜ਼ੈਨਬ ਮੇਰੀ ਰਿਹਾਈ ਵਾਸਤੇ ਮਾਲ ਪਏ। ਇਹ 45 ਸਫ਼ਾ 4 ਜਿਲਦ ਮੁਸਤਦਰਕ ਹਾਕਮ ਦੀ, ਲੰਮਾ ਬਾਸ ਅਹਲ ਮੱਕਾ ਫੀ ਫਿਦਾਏ ਉਸਾਰਾ ਹਮ ਬਾਸ ਜ਼ੈਨਬ ਬਿਨਤ ਰਸੂਲ ਸਰਸਲਮ ਫੀ ਫਿਦਾਏ ਬਿਲਾਸ ਬਿਖਿਲਾ ਦਾ ਤਿੰਨ ਵਕਾਨ ਖਦੀਜਾ ਤੋ ਅਦਖਲਤ ਬਿਆ ਬਿਲਾਸ ਹੀ ਨਾ ਬਣਾ ਰਿਹਾ। ਹਜ਼ਰਤ ਉਮਰ ਮੁਮਿਨ ਆਇਸ਼ਾ ਰਜ਼ੀ ਅੱਲਾਹ ਅਨਹਾ ਫਰਮਾਉਂਦੀਆਂ ਕਿ ਜਦੋਂ ਮੱਕੇ ਵਾਲਿਆਂ ਨੇ ਆਪਣੇ ਕੈਦੀਆਂ ਦਾ ਫਿਦੀਆ ਭੇਜਿਆ, ਰਕਮਾਂ ਭੇਜੀਆਂ, ਅਤੇ ਜ਼ੈਨਬ ਨੇ ਉਸ ਵੇਲੇ ਰਸੂਲਾਂ ਦੀ ਬੱਚੀ ਨੇ ਅਬੂ ਲਾਸ ਦੇ ਛੁਡਾਉਣ ਲਈ ਉਹ ਹਾਰ ਭੇਜਿਆ ਜਿਹੜਾ ਜਦੋਂ ਮਾਂ ਨੇ ਰੁਖਸਤ ਕੀਤਾ ਸੀ ਖਦੀਜਾ ਨੇ ਦਿੱਤਾ ਸੀ, ਨਿਸ਼ਾਨੀ ਸੀ ਮਾਂ ਦੀ ਜਿਹੜੀ ਹਜ਼ਰਤ ਜ਼ੈਨਬ ਕੋਲ ਸੀ ਰਸੂਲ ਕਰੀਮ ਕੋਲ, ਉਹ ਹਾਰ ਭੇਜਿਆ। ਫਲਮ ਰਾਹ ਰਸੂਲ ਸਰਸਮ ਰੱਕਾ ਲਹਾਰ ਕਤਰ ਸ਼ਰੀਦਾ, ਇਹ ਇਨਸਾਨੀ ਜਜ਼ਬਾਤ ਹੈ। ਅਗਰ ਪੈਗੰਬਰ ਬਸ਼ਰਾਂ 'ਚੋਂ ਨਾ ਆਉਂਦਾ ਤਾਂ ਲੋਕਾਂ ਨੂੰ ਇਹ ਦੌਲਤ ਹੱਥ ਨਹੀਂ ਸੀ ਆਉਣੀ, ਪੱਥਰ ਦਿਲ ਨਹੀਂ ਸੀ, ਫਰਿਸ਼ਤੇ ਨਹੀਂ ਸੀ, ਨਹੀਂ ਇਨਸਾਨੀ ਆਪ ਦੇ ਅੰਦਰ ਜਜ਼ਬਾਤ ਸੀ। ਰਸੂਲ ਕਰੀਮ ਅਲੈਹਿ ਸਲਾਮ ਨੇ ਜਦੋਂ ਸਾਰ ਨੂੰ ਵੇਖਿਆ, ਖਦੀਜਾ ਫੌਤ ਹੋ ਚੁੱਕੀਆਂ, ਰੱਕ ਅਲਾ ਰਿਕਾ ਤਰਸ਼ੀਦਾ,
ਹਜ਼ੂਰ ਤੇ ਬਹੁਤ ਨਰਮੀ ਤਾਰੀਫ ਹੋਈ, ਬਹੁਤ ਰੋਇਆ। ਵਕਾਲ ਇਨ ਰਹਿਤ ਇਨ ਪੁੱਤਰ ਕੂਲਾ ਸੀਰਾ ਵਤਰੁਦੂ ਲੈ ਹੱਲੀ ਲਾ। ਅੱਲਾਹ ਦੇ ਰਸੂਲ ਆਖਿਆ ਬਾਈ ਤੁਹਾਡੀ ਮਰਜ਼ੀ ਹੈ, ਇਹ ਜਮਹੂਰੀਅਤ। ਅੱਲਾਹ ਦੇ ਰਸੂਲ ਤੇ ਜਾਣਾ ਕੁਰਬਾਨ ਕਰਦੇ ਸੀ, ਹਜ਼ੂਰ ਮੋੜ ਦਿੰਦੇ, ਕਿਹਨੇ ਇਤਰਾਜ਼ ਕਰਨਾ ਸੀ? ਮਗਰ ਨਹੀਂ, ਉਮਤ ਨੂੰ ਸਿਖਾਉਣਾ ਚਾਹੁੰਦੇ ਸੀ ਵੀ ਨਬੀ ਇੰਨੇ ਇਖਤਿਆਰ ਦਾ ਮਾਲਕ ਹੁੰਦਿਆਂ ਮਰਜ਼ੀ ਨਹੀਂ ਕਰ। ਇੱਥੇ ਹੁਣ ਇੱਕ ਫਰਦੇ ਵਾਹਿਦ ਹੀ ਸਾਰੀ ਉਮਤ ਨੂੰ ਹਿੱਕੀ ਫਿਰਦਾ, ਆਉਂਦਾ ਮੈਂ ਹੀ ਅਕਲੇ ਕੋਲ ਜੰਮਿਆ, ਬਾਕੀ ਸਭ ਬੇਵਕੂਫ ਮੁਤਿਆ, ਜਿੱਧਰ ਨੂੰ ਮੈਂ ਹਿੱਕਾਂ ਉਹਨੂੰ ਜਾ। ਨਬੀ ਤੋਂ ਵੱਧ ਗਏ। ਅੱਲਾਹ ਨੇ ਨਬੀ ਅਲੈਹਿ ਸਲਾਮ ਨੂੰ ਆਖਿਆ ਮਸ਼ਵਰਾ ਲਿਆ ਕਰੋ, ਮਸ਼ਵਰੇ 'ਤੇ ਅਮਲ ਕਰਿਆ ਕਰੋ। ਨਬੀ ਅਲੈਹਿ ਸਲਾਤ ਵਸਲਾਮ ਫਰਮਾਇਆ ਜੇ ਤੁਸੀਂ ਮੁਨਾਸਿਬ ਸਮਝੋ ਵੀ ਇਹਨੂੰ ਅਬੂ ਲਾਸ ਨੂੰ ਰਿਹਾ ਕਰ ਦਿਓ ਅਤੇ ਹਾਰ ਜਿਹੜਾ ਹੈ ਜ਼ੈਨਬ ਦਾ ਉਹਨੂੰ ਵਾਪਸ ਕਰ ਦਿਓ, ਜੇ ਤੁਹਾਡੀ ਬਈ ਪਸੰਦ ਹੈ, ਅਗਰ ਨਹੀਂ ਚਾਹੁੰਦੇ ਤੁਹਾਡੀ ਮਰਜ਼ੀ। ਸਹਾਬਾ ਕਿਰਾਮ ਰਿਜ਼ਵਾਨੁਲਲਾਹ ਅਲੈਹਿਮ ਅਜਮਾਈਨ ਨੇ ਕਾਹਨੂੰ ਇਨਕਾਰ ਕਰਨਾ ਸੀ? ਉਹਨਾਂ ਆਖਿਆ ਅੱਲਾਹ ਦੇ ਰਸੂਲ ਅਲੈਹਿ ਸਲਾਮ ਜਿਵੇਂ ਤੁਸੀਂ ਆਉਂਦੇ ਠੀਕ, ਬੱਚੀ ਦੀ ਨਿਸ਼ਾਨੀ ਵਾਪਸ ਕਰੋ ਰਾਹ। ਬਾਅਦ ਫਿਰ ਬਹੁਤ ਦੇਰ ਬਾਅਦ ਦੀ ਗੱਲ, ਮੱਕਾ ਫਤਿਹ ਹੋਣ ਤੋਂ ਪਹਿਲਾਂ ਦੀ ਗੱਲ, ਇਹ ਮੁਸਲਮਾਨਾਂ ਦਾ ਇੱਕ ਲਸ਼ਕਰ ਇਸੇ ਤਰ੍ਹਾਂ ਹੀ ਗਸ਼ਤ ਕਰ ਰਿਹਾ ਸੀ ਅਤੇ ਅਬੂ ਰਾਸ ਇਬਨ ਰਬੀ ਜਿਹੜੇ ਸੀ ਇਹ ਵੀ ਹੱਥ ਆ ਗਏ। ਇਹਨਾਂ ਦਾ ਮਾਲ ਮੁਸਲਮਾਨ ਫੌਜ ਨੇ ਲੁੱਟ ਲਿਆ, ਮਦੀਨੇ ਲੈ, ਇਹ ਨਹੀਂ ਕਾਬੂ ਆਇਆ। ਮਗਰ ਇਹ ਫਿਰ ਅਬੂ ਰਾਸ ਛੁੱਪ ਛੁਪਾ ਕੇ ਮਦੀਨੇ ਪਹੁੰਚ ਗਿਆ ਅਤੇ ਰਸੂਲ ਕਰੀਮ ਅਲੈਹਿ ਸਲਾਮ ਨੇ ਜਦੋਂ ਇਹ ਅਬੂ ਰਾਸ ਨੂੰ ਰਿਹਾ ਕੀਤਾ ਉਸ ਵੇਲੇ ਵਾਅਦਾ ਲੈ ਲਿਆ ਵੀ ਤੈਨੂੰ ਰਿਹਾ ਕੀਤਾ ਹੁਣ, ਮਗਰ ਤੇਰਾ ਮੇਰਾ ਵਾਅਦਾ ਵੀ ਤੂੰ ਹਜ਼ਰਤ ਜ਼ੈਨਬ ਨੂੰ ਹੁਣ ਭੇਜ ਦਿਆ, ਹੁਣ ਮੱਕਿਓਂ ਜਾ ਕੇ ਮੇਰੇ ਭੇਜ ਦੀ। ਚੁਣਾਂਚੇ ਨੇ ਆਪਣਾ ਵਾਅਦਾ ਪੂਰਾ ਕੀਤਾ, ਝੂਠਾ ਨਹੀਂ ਨਿਕਲਿਆ, ਜਾ ਕੇ ਹਜ਼ਰਤ ਜ਼ੈਨਬ ਨੂੰ ਸਵਾਰ ਕੀਤਾ, ਭਰਾ ਨੂੰ ਨਾਲ ਟੋਰਿਆ, ਮੱਕਾ ਮਦੀਨਾ ਸ਼ਰੀਫ ਮੁਹੰਮਦ ਨੂੰ ਭੇਜ ਦਿੱਤਾ। ਉਹ ਰਸੂਲ ਕਰੀਮ ਅਲੈਹਿ ਸਲਾਮ ਕੋਈ ਸੀ ਜਦੋਂ ਮਾਲ ਇਹਦਾ ਜਿਹੜਾ ਮੁਸਲਮਾਨਾਂ ਛੀਨ ਲਿਆ, ਅਬੂ ਰਾਸ ਛੁੱਪ ਛੁਪਾ ਕੇ ਮਦੀਨੇ ਪਹੁੰਚਿਆ ਔਰ ਹਜ਼ਰਤ ਜ਼ੈਨਬ ਕੋਲ ਪਹੁੰਚ ਗਿਆ ਘਰ। ਉਸ ਵੇਲੇ ਹਜ਼ਰਤ ਜ਼ੈਨਬ ਨੂੰ ਅਰਸਲਾਇਆ ਅਬੂ ਰਾਸ ਇਬਨ ਰਬੀਆ ਨੂੰ ਖੁਜ਼ੀ ਲਈ ਅਮਾਨ ਮਿਨ ਅਬੀ, ਜਾਣਗਾ ਮੇਰੀ ਹੁਣ ਸ਼ੈ ਖੈਰ ਨਹੀਂ, ਉਦੋਂ ਤਾਂ ਫਿਜੀਆ ਦੇ ਕੇ ਛੁੱਟ ਗਿਆ ਮਗਰ ਰਿਹਾ ਤਾਂ ਕਾਫਰਾਂ 'ਚ ਜਾਣਾ, ਹੁਣ ਮਾਲ ਵੀ ਮੇਰਾ ਮੁਸਲਮਾਨ ਲਾਇਆ ਅਤੇ ਮੇਰਾ ਵੀ ਪਤਾ ਲੱਗ ਗਿਆ ਨਾ, ਬਚਾ ਨਹੀਂ ਹੋਣਾ, ਆਪਣੇ ਅੱਬਾ ਜੀ ਕੋਲੋਂ ਮੇਰੇ ਲਈ ਅਮਾਨ ਲੈ ਲਾ, ਕਿਸੇ ਤਰ੍ਹਾਂ ਵਾਅਦਾ ਹਜ਼ੂਰ ਪਾਕ ਕੋਲ ਲੈ ਲਾ, ਮੈਂ ਅਬੂ ਰਾਸ ਨੂੰ ਕੁਛ ਨਹੀਂ ਕਿਹਾ ਦੇਊ। ਫਖਾਰਾ ਜਦ ਫਾਤਲਾ ਤਰਾਸ ਸਾਹਿਬ ਮਿੰਬਾਬ ਹਜ਼ਰਤ ਆ ਵਨ ਨਬੀ ਸਲਸਲਮ ਸੁਬਈ ਸਲੀ ਬਿਨਾਸ, ਰਸੂਲ ਕਰੀਮ ਅਲੈਹਿ ਸਲਾਮ ਉਸੇ ਫਜਰ ਦੀ ਨਮਾਜ਼ ਪੜ੍ਹਾ ਰਿਹਾ ਸੀ ਲੋਕਾਂ ਨੂੰ ਅਤੇ ਜ਼ੈਨਬ ਰਜ਼ੀ ਅੱਲਾਹ ਤਾਲਾ ਹਜ਼ਰੇ 'ਚੋਂ ਨਿਕਲੀਆਂ, ਸਰ ਕੱਢਿਆ ਬਾਹਰ, ਫਕਾਰ ਦਈਓ ਨਾਸ ਇੰਨੀ ਜ਼ੈਨ ਬਿੰਤ ਰਸੂਲ ਸਲਸਲਮ ਵੈਨੀ ਕਦਾ ਦਰਤ ਅਬਲਾਸ। ਨਮਾਜ਼ ਦੇ ਦੌਰਾਨ ਹੀ ਉਹਨਾਂ ਐਲਾਨ ਕਰਤਾ ਵੀ ਮੈਂ ਰਸੂਲਾਂ ਦੀ ਬੱਚੀ ਜ਼ੈਨਬ ਹਾਂ ਅਤੇ ਅਬੂ ਲਾਸ ਨੂੰ ਮੈਂ ਪਨਾਹ ਦਿੱਤੀ ਹੈ, ਕੋਈ ਮੁਸਲਮਾਨ ਉਹਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਫਲੰਮਾ ਫਰਗਨ ਨਬੀ ਸਲਸਲਮ ਸਲਾਤ, ਹਜ਼ੂਰ ਨੇ ਜਦੋਂ ਸਲਾਮ ਫੇਰਿਆ, ਕਾਲਾ ਯੂ ਅਨਾਸ ਇਨ ਉਲਾ ਇਲਮ ਅਲੀ ਬਿਹਾਜ਼ਾ ਹੱਤਾ ਸਮੇਤ ਮੂਹੋ, ਰਸੂਲ ਕਰੀਮ ਅਲੈਹਿ ਸਲਾਮ ਫਰਮਾਇਆ ਲੋਕੋ ਤੁਸੀਂ ਕੋਈ ਆਵਾਜ਼ ਸੁਣੀ ਹੈ? ਉਹਨਾਂ ਆਖਿਆ ਹਾਂ ਸੁਣੀ। ਹਜ਼ੂਰ ਨੇ ਫਰਮਾਇਆ ਰੱਬ ਗਵਾਹ ਦੇ ਵੀ ਮੈਂ ਵੀ ਹੋਣੀ ਤੋਂ ਜਦੋਂ ਆਵਾਜ਼ ਸੁਣੀ ਜ਼ੈਨਬ ਦੀ ਤਾਂ ਮੈਨੂੰ ਪਤਾ ਲੱਗਾ, ਮੈਨੂੰ ਇਸ ਬਾਰੇ 'ਚ ਕੋਈ ਇਲਮ ਨਹੀਂ ਸੀ। ਜਿਵੇਂ ਮਰਜ਼ੀ ਤੁਹਾਡੇ ਸਾਹਮਣੇ ਕਈ ਵਾਰੀ ਮੈਂ ਇਸ਼ਾਰਾ ਕਰ ਰਿਹਾ ਵੀ ਜਿਹੜੀ ਮਰਜ਼ੀ ਰਸੂਲ ਨੂੰ ਰੱਬ ਬਣਾਉਂਦਾ ਫਿਰ ਰੱਬ ਰੱਬ ਹੈ, ਜਦੋਂ ਅੱਲਾਹ ਦੱਸੇ ਭਾਵੇਂ ਅਰਸ਼ਾਂ ਦੀ ਗੱਲ ਦੱਸੇ ਨਾ ਦੱਸੇ ਕੋਈ ਵੀ ਗੱਲ ਹਜ਼ੂਰ ਫਰਮਾਇਆ ਇਨਹੁ ਲਾ ਇਲਮਾ ਲੀ ਬਿਹਾਜ਼ਾ, ਮੈਨੂੰ ਕੋਈ ਪਤਾ ਨਹੀਂ ਸੀ ਅਬੂ ਰਾਸ ਇੱਥੇ ਆਇਆ ਜਾਂ ਨਹੀਂ ਆਇਆ, ਜਦੋਂ ਤੁਸੀਂ ਸੁਣਿਆ ਉਦਾਂ ਹੀ ਮੈਂ ਸੁਣਿਆ ਜ਼ੈਨਬ ਨੂੰ ਪਨਾਹ ਦੇ। ਅਲਾ ਬੈਨੁ ਯੂਰਲ ਮੁਸਲਮੀਨ ਅਦਨਾਮ, ਅਤੇ ਇਸਲਾਮ 'ਚ ਇੱਕ ਅਦਨਾ ਆਦਮੀ ਵੀ ਜਿਹੜਾ ਨਾ ਭਾਵੇਂ ਔਰਤ ਹੈ ਜਾਂ ਗੁਲਾਮ ਹੈ ਉਹ ਕਿਸੇ ਨੂੰ ਪਨਾਹ ਦੇ ਦੇ, ਸਾਰੇ ਮੁਸਲਮਾਨਾਂ 'ਤੇ ਫਿਰ ਉਹ ਲਾਜ਼ਮ ਹੋ ਜਾਂਦਾ ਵੀ ਉਸ ਵਾਅਦੇ ਦੀ ਪਾਬੰਦੀ ਕਰਨ। ਪੇਸ਼ ਹੋ ਗਿਆ ਫਿਰ ਰਸੂਲ ਕਰੀਮ ਅਲੈਹਿ ਸਲਾਮ ਫਰਮਾਇਆ ਜ਼ੈਨਬ ਤੈਨੂੰ ਪਨਾਹ ਦੇ ਚੁੱਕੀ ਹੈ। ਬਾਅਦ 'ਚ ਆਪ ਨੇ ਐਲਾਨ ਫਰਮਾਇਆ ਵੀ ਰਿਸ਼ਤਾ ਜਿਹੜਾ ਮੇਰਾ ਇਹਦਾ ਹੈ ਉਹ ਤੁਹਾਡੇ ਸਾਰਿਆਂ ਦੇ ਇਲਮ 'ਚ, ਅਤੇ ਜੇ ਪਸੰਦ ਕਰੋ ਤਾਂ ਮਾਲ ਇਹਨੂੰ ਵਾਪਸ ਦੇ ਦਿਓ। ਲੋਕਾਂ ਨੇ ਮਾਲ ਵੀ ਵਾਪਸ ਦੇ ਦਿੱਤਾ। ਅਬੂ ਰਾਸ ਫਿਰ ਇਸਲਾਮ ਨਹੀਂ ਇੱਥੇ ਲਿਆਉਂਦਾ, ਬੜਾ ਮਰਦ ਨਿਕਲਿਆ ਔਰ ਬਾਅਦ 'ਚ ਉਹਨੇ ਵਜ੍ਹਾ ਵੀ ਬਿਆਨ ਕੀਤੀ, ਮੱਕੇ ਚਲਾ ਗਿਆ। ਮੱਕੇ ਜਿਹੜਾ ਜਿਹੜਾ ਮਾਲ ਇਹਦੇ ਕੋਲ ਸੀ ਸਾਰਿਆਂ ਨੂੰ ਉਹਦਾ ਮਾਲ ਵਾਪਸ ਕੀਤਾ ਅਤੇ ਨਾਲ ਕਿਹਾ ਮੈਂ ਮਦੀਨੇ ਵੀ ਐਲਾਨ ਕਰ ਸਕਦਾ ਸੀ ਇਸਲਾਮ ਦਾ, ਮੈਂ ਹੁਣ ਢਿੱਡੋਂ ਮੁਸਲਮਾਨ ਹੋ ਚੁੱਕਾ, ਮਗਰ ਉੱਥੇ ਇਸਲਾਮ ਦਾ ਐਲਾਨ ਕਰਦਾ ਤੁਸੀਂ ਆਖਣਾ ਸੀ ਕੈਦੀ ਹੋਇਆ ਡਰਦਿਆਂ ਨੇ ਕਲਮਾ ਪੜ੍ਹ ਲਿਆ ਅਤੇ ਨਾਲੇ ਐਵੇਂ ਮਾਲਦਾਨ ਦੇ ਸਾਡਾ ਮਾਲ ਜਿਹੜਾ ਉਹ ਦਬਾ ਕੇ ਬਹਿ ਗਿਆ, ਤਾਂ ਆਪਣੇ ਆਪਣੇ ਪੈਸੇ ਸੰਭਾਲੋ ਅਤੇ ਹੁਣ ਮੇਰੇ 'ਤੇ ਕੋਈ ਨਹੀਂ, ਨਾ ਕੋਈ ਦਬਾਓ ਅਤੇ ਨਾ ਮੈਨੂੰ ਕਿਸੇ ਕਿਸਮ ਦਾ ਖਤਰਾ, ਮੈਂ ਇਸਲਾਮ ਲਿਆ। ਅਤੇ ਹਜ਼ਰਤ ਜ਼ੈਨਬ ਰਜ਼ੀ ਨੂੰ ਉਸ 5-6 ਸਾਲ ਹੋ ਚੁੱਕੇ ਸੀ, ਉੱਦਾਂ ਹੀ ਬੈਠੀਆਂ
ਇਹਨੇ ਜਦੋਂ ਵਾਪਸ ਭੇਜ ਦਿੱਤਾ, ਉਸ ਤੋਂ ਬਾਅਦ ਕੋਈ ਤਾਲੁਕ ਨਹੀਂ ਸੀ। ਮਗਰ ਉਸੇ ਨਿਕਾਹ 'ਤੇ ਰਸੂਲ ਕਰੀਮ ਅਲੈਹ ਸਲਾਮ ਨੇ ਦੁਬਾਰਾ ਹਜ਼ਰਤ ਜ਼ੈਨਬ ਨੂੰ ਇਹਦੇ ਹਵਾਲੇ ਕੀਤਾ, ਕੋਈ ਨਵਾਂ ਨਿਕਾਹ ਨਹੀਂ ਕੀਤਾ। ਜੇ ਚੋ ਇਹ ਮਸਲਾ ਇਮਾਮ ਇਬਨ ਕਈਮ ਨੇ ਸਾਬਤ ਕੀਤਾ ਕਿ ਅਗਰ ਕੋਈ ਔਰਤ ਇਸਲਾਮ ਲੈ ਤਾਂ ਇਸਲਾਮ ਲਿਆਉਂਦੇ ਉਹਦਾ ਨਿਕਾਹ ਜਿਹੜਾ ਹੈ ਉਹ ਇਸ ਤਰ੍ਹਾਂ ਹੋ ਜਾਂਦਾ, ਮਗਰ ਉਹ ਖਾਮ ਕਦੀ ਵੀ ਆ ਜਾਏ ਔਰ ਇਸ ਔਰਤ ਨੇ ਨਵਾਂ ਨਿਕਾਹ ਨਹੀਂ ਕੀਤਾ, ਉਹਦਾ ਪਿਛਲਾ ਨਿਕਾਹ ਠੀਕ ਬਾਹਰ ਰਹਿੰਦਾ। ਉਂਝ ਜੋ ਅਗਰ ਚਾਹੇ ਵੀ ਮੈਂ ਨਿਕਾਹ ਨਵਾਂ ਕਰ ਲੈਣਾ ਤਾਂ ਉਸ ਪਿਛਲੇ ਨਿਕਾਹ ਦਾ ਹੁਣ ਦਬਾਅ ਕੋਈ ਨਹੀਂ ਰਿਹਾ, ਆ ਜਾਵੇ ਤਾਂ ਉਹਦੀ ਕਿਸਮਤ ਹੈ, ਨਾ ਆਵੇ ਤਾਂ ਔਰਤ ਆਜ਼ਾਦ ਹੈ, ਨਿਕਾਹ ਕਰਨਾ ਚਾਹੇ ਤਾਂ ਨਵਾਂ ਨਿਕਾਹ ਕਰ ਸਕਦੀ ਹੈ। ਮਗਰ ਅਗਰ ਉਹ ਬੈਠੀ ਰਹੀ ਹੈ ਔਰ ਇਹ ਆ ਗਿਆ ਫਿਰ ਉਸੇ ਪਹਿਲੇ ਨਿਕਾਹ ਦੀ ਉਹਦੇ ਹਵਾਲੇ ਕੀਤੀ ਜਾਵੇ। ਤਾਂ ਅਬੂ ਲਾਸ ਇਸ ਤਰ੍ਹਾਂ ਇਸਲਾਮ ਦੇ ਆਏ। ਇੱਕ ਬੱਚਾ ਰੱਬ ਨੇ ਇਹਨਾਂ ਤੋਂ ਦਿੱਤਾ ਜਿਹੜਾ ਨਾਂ ਅਲੀ। ਉਸ ਅਲੀ ਦੇ ਬਾਰੇ ਲੋਕਾਂ ਨੇ ਬਹੁਤ ਸਾਰੀ ਗੱਲਾਂ ਬਣਾ ਲਈਆਂ। ਅੱਜ ਕੱਲ੍ਹ ਜਿਹੜੀਆਂ ਕਿਤਾਬਾਂ ਹੈ ਯਜ਼ੀਦੀ ਟੋਲਾ ਲਿਖ ਰਿਹਾ, ਪਲੀਦ ਔਰ ਆਦੇ ਰਸੂਲ ਦਾ ਦੁਸ਼ਮਣ, ਇਹਨਾਂ ਦਾ ਮਨਸ਼ਾ ਬੇ ਸਾਬਤ ਕੀਤਾ ਜਾ ਅਲੀ ਜ਼ਿੰਦਾ ਰਿਹਾ, ਉਹਦੀ ਗਾਂ ਔਲਾਦ ਹੋਈ, ਐਵੇਂ ਹਜ਼ਰਤ ਹਸਨ ਔਰ ਹੁਸੈਨ ਨਾਲ ਮੁਕਾਬਲਾ ਕਰਦੇ ਫਿਰਦੇ। ਹਾਲਾਂਕਿ ਕਈ ਵਾਰੀ ਤੁਹਾਡੇ ਸਾਹਮਣੇ ਵਾਅਦੇ ਕੀਤਾ ਹਵਾਲਿਆਂ ਨਾਲ ਵੀ ਰਸੂਲ ਕਰੀਮ ਅਲੈਹ ਸਲਾਮ ਦੀ ਕਿਸੇ ਬੱਚੀ ਦੀ ਔਲਾਦ ਦਾ ਸਿਲਸਿਲਾ ਨਹੀਂ ਚੱਲਿਆ, ਦੁਨੀਆਂ 'ਚ ਨਹੀਂ ਰਿਹਾ, ਅੱਲਾਹ ਦੀ ਮਰਜ਼ੀ। ਸਿਰਫ ਇੱਕ ਬੇਟੀ ਜਿਹੜੀ ਹਜ਼ਰਤ ਫਾਤਮਾ ਉਹਦੀ ਔਲਾਦ ਬਾਕੀ ਹੈ, ਉਹ 'ਚੋਂ ਸਿਲਸਿਲਾ ਚੱਲਿਆ। ਤਾਂ ਇਹ ਵੀ ਕਹਿੰਦੇ ਆ ਕਿ ਜੀ ਉਹ ਜਵਾਨ ਹੋਇਆ ਮੱਕਾ ਵਾਲੇ ਦਿਨ ਰਸੂਲ ਕਰੀਮ ਅਲੈਹ ਸਲਾਮ ਨੇ ਆਪਣੇ ਪਿੱਛੇ ਬਿਠਾਇਆ, ਸਭ ਬਣਾਵਟੀ ਗੱਲਾਂ, ਇਸ ਉਮਰ ਨੂੰ ਨਹੀਂ ਪਹੁੰਚਾ ਦੇਣਾ ਪਿੱਛੇ ਬੈਠਾ। ਇਹ ਸੁਣ ਲਓ 215 ਸਫ਼ਾ 9ਵੀਂ ਜਿਲਦ ਮਜਮਾ ਜ਼ਵਾਇਦ, ਇੱਥੇ ਲਿਖਦੇ ਲਿਖਿਆ ਪੜਿਆ ਸਭ ਕੁਛ। ਤੁਫ਼ਯਾ ਅਲੀ ਇਬਨ ਅਬੀ ਅਲਾਸ ਇਬਨ ਰਬੀ ਇਬਨ ਬਿੰਤ ਰਸੂਲ ਸਲਮ ਵਕਾਲਾ ਹਜ਼ਲ ਹੁਲਮ ਵਕਾਨਾ ਰਸੂਲ ਸਲਮ ਅਰਦਫਾ ਰਹਿਲਾ ਤਿਗਾਮੁਲ ਫਤਿਹ। ਇਸ ਤਰ੍ਹਾਂ ਕਰਦੇ ਵੀ ਕਿਤਾਬ 'ਚੋਂ ਲਿਖ ਲੈਂਦੇ ਆ, ਤਸੱਲੀ ਆ ਕਿ ਲੋਕਾਂ ਕੋਲ ਕਿਤਾਬਾਂ ਹੈ ਨਹੀਂ, ਅੱਗੋਂ ਛੱਡ ਦਿਓ ਵੀ ਅੱਗੇ ਕੀ ਉਸ ਲਿਖਿਆ। ਪਰ ਆਉਂਦੇ ਵੀ ਰਵਾਇਤ ਲੋਕਾਂ ਕੀਤੀ ਵੀ ਉਹ ਬਾਲਗ ਹੋਣ ਦੇ ਕਰੀਬ ਪਹੁੰਚ ਗਿਆ ਸੀ ਅਤੇ ਰਸੂਲਾਂ ਨੇ ਆਪਣੀ ਸਵਾਰੀ 'ਤੇ ਮੱਕਾ ਦੇ ਫਤਿਹ ਵਾਲੇ ਦਿਨ ਆਪਣੇ ਪਿੱਛੇ ਬਿਠਾਇਆ। ਰਵਾਹੁ ਤਬਰਾਨੀ। ਅੱਗੇ ਲਿਖਿਆ ਉਮਰ ਬਿਨ ਅਬੀ ਬਕਰ ਮਤਰੂਕ, ਕਿ ਇਹਦੇ ਅੰਦਰ ਇਹ ਰਾਵੀ ਜਿਹੜਾ ਉਮਰ ਬਿਨ ਅਬੀ ਬਕਰ ਮਤਰੂਕ, ਇਹਨੂੰ ਬਿਲਕੁਲ ਰੱਦੀ ਕਰਕੇ ਛੱਡਤਾ ਗਿਆ, ਝੂਠਾ, ਇਹਦੀ ਕਿਸੇ ਗੱਲ ਦਾ ਕੋਈ ਇਤਬਾਰ ਨਹੀਂ, ਛੋਟਾ ਹੀ ਬਹੁਤ ਹੋ, ਕੋਈ ਬਾਲਗ ਨਹੀਂ ਹੋਇਆ, ਨਾ ਇਹ ਰਸੂਲਾਂ ਦੇ ਪਿੱਛੇ ਬੈਠਾ, ਇਹ ਵੀ ਗੱਲ ਜਿਹੜੀ ਨਾ ਬਣਾਈ ਗਈ। ਔਰ ਇਹਦੇ ਨਾਲ ਇੱਕ ਹੋਰ ਸਟੋਰੀ ਜੋੜ ਲਈ, ਹਜ਼ਰਤ ਅਲੀ ਰਜ਼ੀ ਉਹਦੇ ਬਾਰੇ 'ਚ ਇੱਕ ਕਹਾਣੀ ਮਸ਼ਹੂਰ ਸੀ, ਆਮ ਲੋਕਾਂ 'ਚ ਮਸ਼ਹੂਰ, ਵੀ ਖਾਨੇ ਕਾਬੇ ਦੀ ਛੱਤ ਤੋਂ ਉਹਨਾਂ ਨੇ ਬੁੱਤ ਜਿਹੜਾ ਸੀ ਉਹ ਗਿਰਾਇਆ ਰਸੂਲ ਕਰੀਮ ਅਲੈਹ ਸਲਾਮ ਦੇ ਕੰਧਿਆਂ 'ਤੇ ਚੜ੍ਹ ਕੇ, ਉਹ ਇਹਨਾਂ ਨਾ ਮੁਰਾਦਾਂ ਨੇ ਚੁੱਕ ਕੇ ਅਲੀ ਬਿਨ ਅਬੀ ਲਾਸ 'ਤੇ ਲਾ ਲਿਆ, ਕਿ ਅਲੀ ਜਿਹੜਾ ਨਾ ਅਬੀ ਤਾਲਬ ਦਾ ਪੁੱਤਰ ਇਮਾਮ ਹਸਨ ਹੁਸੈਨ ਦਾ ਬਾਪ, ਉਹਨੇ ਨਹੀਂ ਉਹ ਬੁੱਤ ਲਾਇਆ, ਇਹ ਹਜ਼ੂਰ ਦਾ ਨਵਾਸਾ ਜਿਹੜਾ ਇਹ ਜਵਾਨ ਹੋ ਗਿਆ ਸੀ, ਇਹ ਚੜਿਆ ਖਾਨੇ ਕਾਬੇ ਦੀ ਛੱਤ ਇਸ ਗਿਰਾ। ਇਹ ਯਜ਼ੀਦੀ ਟੋਲਾ ਜਿਹੜਾ ਮੈਂ ਐਡਾ ਦੁਸ਼ਮਣ, ਇਸੇ ਤੋਂ ਮੈਨੂੰ ਪਤਾ ਵੀ ਇਹਨਾਂ ਦੇ ਅੰਦਰ ਘੁੱਟ ਘੁੱਟ ਕੇ ਜ਼ਹਿਰ ਭਰਿਆ ਗਿਆ ਕਿ ਹਜ਼ਰਤ ਅਲੀ ਅਰ ਉਹਦੀ ਔਲਾਦ ਨਾਲ ਦੁਸ਼ਮਣੀ ਕਰਨ, ਬਿਲਕੁਲ ਝੂਠੇ ਆ, ਕੋਈ ਅਲੀ ਬਿਨ ਅਬਲਾਸ ਨਹੀਂ ਚੜਿਆ ਉੱਤੇ ਨਾ ਗਿਰਾਇਆ, ਅਤੇ ਹਜ਼ਰਤ ਅਲੀ ਦੀ ਵੀ ਕਹਾਣੀ ਝੂਠੀ, ਉਹ ਵੀ ਨਹੀਂ ਸਹੀ ਵੀ ਉਹਨਾਂ ਨੇ ਬੁੱਤ ਉੱਤੇ ਚੜ੍ਹ ਕੇ ਗਿਰਾਇਆ ਸੀ, ਅਤੇ ਮੱਕਾ ਫਤਿਹ ਹੋਣ ਦੀ ਵੀ ਗੱਲ ਕੋਈ ਨਹੀਂ ਸੀ। ਇਲਮ ਸਿੱਖਿਆ ਕਰੋ ਇੱਕ ਲੈਕਚਰ ਦੀ ਤਰ੍ਹਾਂ, ਕਹਾਣੀ ਮੱਕੇ ਦੀ ਸੀ, ਜਦੇ ਮੁਸਲਮਾਨ ਜਿਹੜੇ ਸੀ ਨਾ ਥੋੜ੍ਹੇ ਜਿਹਾ ਸੀ, ਉਸ ਜ਼ਮਾਨੇ ਦੀ ਲਿਖੀ ਸਹੀ ਉਹ ਵੀ ਨਹੀਂ, ਫਤਿਹ ਮੱਕਾ ਦੀ ਗੱਲ ਨਹੀਂ ਹੈ, ਉਸ ਜ਼ਮਾਨੇ ਜਦੋਂ ਰਸੂਲਲਾ ਥਾ ਥੋੜ੍ਹੇ ਜਿਹਾ ਮੁਸਲਮਾਨ ਸੀ ਉਦੋਂ ਦੀ ਲਿਖੀ, ਮਗਰ ਕਿਉਂ ਨਹੀਂ ਸਹੀ ਇਹ ਵੀ ਦੱਸੂ। ਇਹ ਕਹਾਣੀ ਦੇ ਬਾਰੇ ਲਿਖਿਆ ਕਿ ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਬਿਆਨ ਫਰਮਾਉਂਦੇ 224 ਸਫ਼ਾ ਔਰ ਜਿਲਦ ਜਿਹੜੀ ਹੈ 20ਵੀਂ ਹੈ ਅਲਫਤੁਲ ਰੱਬਾਨੀ। ਇਨਤਲਕਤੁਨਾ ਵੰਨਬੀ ਸਲਸਲ ਮਹੱਤਾ ਤੈਨਲ ਕਾਬਾ, ਛਾਣ ਬੀਨ ਬਿਲਕੁਲ ਛੰਨੀਆਂ ਲੱਗੀਆਂ ਜਿੱਥੇ ਹਰ ਸ਼ਹਿ ਪਰਖੀ ਗਈ ਹੈ ਵੀ ਕਿਹੜੀ ਖੜੀ ਖੜੀ ਐਵੇਂ ਬੜੀ ਹੈ ਇਸਲਾਮ। ਤੋ ਹਜ਼ਰਤ ਅਲੀ ਰਜ਼ੀ ਉਹਦੀ ਜ਼ਬਾਨੀ ਬਿਆਨ ਕੀਤਾ ਕਿ ਮੈਂ ਵੀ ਗਿਆ, ਰਸੂਲ ਕਰੀਮ ਅਲੈਹ ਸਲਾਮ ਵੀ ਗਏ, ਹੱਤਾ ਤੈਨਲ ਕਾਬਾ, ਅਸੀਂ ਕਾਬੇ ਸ਼ਰੀਫ ਦੇ ਕੋਲ ਪਹੁੰਚ ਗਏ। ਫਕਾਲ ਅਲੀ ਰਸੂਲਾ ਸਲਸਲ ਇਜਲਿਸ, ਤੋ ਨਬੀ ਅਲੈਹ ਸਲਾਤੁ ਵਸਲਾਮ ਨੇ ਫਰਮਾਇਆ ਕਿ ਨਬੀ ਅਲੈਹ ਸਲਾਮ ਬਹਿ ਗਏ, ਮੈਨੂੰ ਕਹਿਣ ਲੱਗੇ ਬਸਾਇਦ ਅਲਾ ਮਨਕਬੀ, ਫਜ਼ਬ ਹਜ਼ੂਰ ਸੱਲਾ ਸਲਮ ਮੈਨੂੰ ਕਹਿਣ ਲੱਗੇ ਬਹਿ ਜਾ, ਅਤੇ ਮੇਰੇ ਕੰਧੇ 'ਤੇ ਚੜ੍ਹ ਕੇ, ਹਜ਼ਰਤ ਅਲੀ ਆਉਂਦੇ ਪਹਿਲਾਂ ਆਪ ਮੈਨੂੰ ਬਿਠਾਇਆ ਮੇਰੇ ਕੰਧੇ 'ਤੇ ਚੜ੍ਹੇ, ਫਜ਼ਬ ਤੋਂ ਲਿਆਉਣਾ ਦਾ ਬਈ ਮੈਂ ਚਾਰਾ ਕੀਤਾ ਵੀ ਉੱਠਾਂ, ਫਰਾ ਮੈਨੀ ਜ਼ਾਫਨ ਫਨਾਜ਼ਲਾ, ਹਜ਼ੂਰ ਨੇ ਵੇਖਿਆ ਵੀ ਨਹੀਂ ਇਹ ਤੋਂ ਮੇਰਾ ਬੋਝ ਨਹੀਂ ਉਠਾਇਆ ਜਾਂਦਾ, ਨਹੀਂ ਉੱਠ ਸਕਿਆ, ਕਮਜ਼ੋਰੀ ਵੇਖੀ ਉਤਰਾ, ਵਜਾ ਲਾ ਸਾ ਨਬੀਉੱਲਾ ਸੱਲਾ ਸਲਮ, ਫਿਰ ਹਜ਼ੂਰ ਬਹਿ ਗਏ, ਵਕਾਰ ਐਸਾ ਦਲਾ ਮਨ ਕਬੀ, ਕਹਿਣਗੇ ਤੂੰ ਹੁਣ ਮੇਰੇ ਕੰਧਿਆਂ 'ਤੇ ਚੜ੍ਹ, ਕਾਲਾ ਫਸੈਦ ਤੋ ਅਲਾ ਮਨ ਕਬੀ, ਮੈਂ ਰਸੂਲ ਕਰੀਮ ਅਲੈਹ ਸਲਾਮ ਦੇ ਮੁਬਾਰਕ ਕੰਧਿਆਂ 'ਤੇ ਚੜ੍ਹਿਆ, ਕਾਲਾ ਫਨਾਹਾ ਦਾ ਬੀ ਹਜ਼ੂਰ ਲੈ ਕੇ ਉੱਠੇ, ਕਾਲਾ ਫੈਨ ਯੁਖੈਲ ਲਈ ਆਨੀ ਲੋ ਸ਼ੈਤ ਲਨਿਲ ਤੋਫ ਕ ਸਮਾ,
उस वे मैनू बिल्कुल इस तरह ही ख्याल आता सी मगर मैं चाहवा तो आसमान के किनारे नहीं पकड़ सकता। हक्ता सहित वाल बैत मैं फिर काबे की छत पर चढ़ गया वह तिमसाल सुफर अनहास उत्थे पित्तल का एक बनया बुत सी मूर्ति सी तांबे की बनी फल तो जावेदवाई जमीन इवन शिमाल बैन जै मैन कल भी मैं सज्जे खब्बे अगे पिछे उन्हों हिला रहा हत्ता जस्तमकन तो मिन हो जदों मैं चंगी तरह उत्ते काबू पा लिया काल और सूरा सर एक जिले हजूर ने फिर सिर के थले पक दफ्तो बी मैं सर उन्होंने सिर दिता फतः कसर टुट गया कमाल पता कसर और कवारीर जिस तरह शीशे टुट जाते सुमन दल तो फिर मैं उतर आया पंत लखना नाम रसूला सरसलम नस्तविक फिर मैं और रसूला करीम सरसलम तेज दौड़ पै तवा रहना बलबियूत घर च लुकते लुकते बहना ना मकाना तो चोरी लुक चलिए खशियत नहीं अलकाना आदम नाथ इस डर तो भाई कोई काफिर ना मत्थे लग जाए उन्होंने ना पता लगे भी साढ़े बुत ने किया मक्के दे जमाने बिल्कुल जो अजय बेकसी उदों का वाकया लिखा दोहरा भी नहीं थी वेख लो जो इमाम अहमद ने लिखा पर मैं मैंने एक गल असबात बिन मुहम्मद ने सुनाई है उन्हें नुआम बिन हकीम अल मदायनी को सुनी नहीं ए भी जई अरबी मरियम अबू मरियम सखी को उन्हें सुनी मजहूर बिल्कुल झूठा हजरत अली दरवैद करने वाले बंदे कोई साबित नहीं बिल्कुल एक कहानी ना फतेह मक्का दी है मक्के शरीफ पहले जमाने की लिखी थी मगर है कर कोई साबित नहीं सही नहीं ये नाल नाल जदों मैं यदा भी मुताला किया अज एक होर साबी का सिलसिला भी बबरकत नाल जुड़ गया बहुत सारी चीज़ें इंशाअल्लाह मुफीद मिलनगियां कि अल्लाह ताला जो कुरान पाक फरमाया कि वह लोग अपनी बेटियां जमीन गाड़ देंदे सी और बड़े गजबनाक लहजे चला ने सूरा तकबीर तक क्या वाइजल मऊदत सुरत बई जमिन को चला बजाय दे कहिंदा उन्होंने माँ बाप नूं असीं पुछांगे तुसीं ये क्यों काम किया इन्ना गजब है अल्लाह ताला दे लहजे नाराजगी ये तो खबीस इस लायक भी नहीं मेरा ना गल की जाए असं उस जमीन च डब्बी बच्ची नूं पुछांगे भी किस गुनाह तू मारी गई तू ही पुत्र बोल के दस बजे मैं तेनों बनाता सी किहड़ा कसूर सी तेरा बे तेनों जालम मार दे बच्ची नूं पुछांगे और उहदे को बुलवावांगे इन्हां दे मूँह ते बोल हुण मां प्यो दे क्यों नहीं खुदा तो डरे क्यों इन्होंने एडा बेशर्मीदार खुदा दे खिलाफ नाराजगी दा मुजहरा किया भई ये गल क्यों चली लोगों ने मार क्यों बगी कि अल्लाह ताला दांदा है सहरे बनने नसा बवन सेरा दादे होने सहरे होने मेरी रहमत है सूरा फुरकान पढ़ी बुरा चलन लग पाया कोई जवाई बनूंगा सर गरीबी तो भी कई मारते मगर थोड़े सी चौधरी ने इस तो मारनिया शुरू कीतियां साडा भी कोई जवाई खाऊगा सानू कोई सहरा कहूगा हूँ भी किसी सारा कहना गाली बनी है ना जहारत भरो हालांकि सारा गाली तो कोई नहीं मगर कमबख्ता ने बना ली वो भैन तेरे निकाह दे कोई गाली है गाली समझ इज्जत की शायद ही हजूर ने फरमाया खतन होना बे बेटी का बाप होना या वह भरा होना यह इज्जत की गल है तेरे और एडे रिश्तेदार को इज्जत कर अदब कर मगर जालमान इन एक जुर्म बना लिया गाली बना लिया ये पढ़द्या पढ़द्या ऐ सहाबी के किस्से कई चीज़ ऐसा आनगियां जेडे समझो अज के खुतबे हजरत जैनब के वाक्य बड़ा रबत है और जलों दारमी शरीफ जिस वाक्य पढ़ीदा बेस सहाबी ने सुनाया सी रसूला दे आंसू रब ने जिन्ना रसूला इस रोए कभी नहीं रोए और लोगों ने आख्या उस सहाबी नू बई तू रसूला नू बहुत दुख दिता क्यों इन्ना गमगीन किया हजूर ने आख्या कोई ना रोको इन्हू उन्होंने आख्या फिर गल सुना फिर सुनाई रसूला की दाढ़ी मुबारक आंसू ना तर होंगी हजूर रोंदे गए की ना उस बंदे का यानी रसूले करीम अलैहि सलाम के सदके किन्नी दुनिया जिंदा होगी इन्हों कि पूछना सी कैस बिन आसम कौन है की लगते सी साडे मगर रसूला ना जुड़ जान परों भाई साढ़े वो दिलों के प्यारे बन असी उन्होंने तस्करे भी पढ़ते और अलहदा किताबा पांच जिलदा सुरगाबा जिल चो एक तो मैं हूँ पढ़ रहा चौथी जिल कैस बिन आसम ना की है कैस सरदार अपने कबीले का आसम आसम का बेटा कैस बिन आसम जदों आया रसूल करीम अलैहिस्सलाम नूं मिलिया लम्मा राह नबी सल्लल्लाहु अलैहि वसल्लम काल हाज सैयद अहल वबर रसूल करीम ने वेखदे आख्या खैमिया जिन्ने लोग आबाद है बाकी तो शहर वसते खैमिया च रहने वाले जिन्हें खाना बदोश लोग है यह सरदार है उन्होंने यहो जहा बंदा अज तक कोई नहीं आया एक कैस इब्ने आसम सरदार है सारे वाला वाले खैमिया च रहने वाले लोगों के कबीले का एक आदमी आहनफ इब्ने कैस तमीमी उन्होंने लोगों ने पूछा मिम्मन अलम तर हिलम कि हिलम तू कित को सीखिया दर गुजर जड़ी है गुस्से पी जाना जज्बात कंट्रोल कर रहा है सबक कितों सीखे
ਆਹ ਵੀ ਬੜਾ ਸਰਦਾਰ ਉੱਚਾ ਆਦਮੀ ਹੋਇਆ, ਕਾਲਾ ਮਿਨ ਕੈਸ ਇਬਨ ਆਸਿਮ, ਉਹ ਕਹਾਂਗਾ ਸਾਡੇ ਕਬੀਲੇ ਜਿਹੜਾ ਕੈਸ ਇਬਨ ਆਸਿਮ ਸਾਹਬੀ ਸੀ, ਮੈਂ ਉਹ ਤੋਂ ਸੁਣ ਇਹ ਹੁਣ ਮੈਂ ਪੜ੍ਹਨ ਲੱਗਾ। ਪਰ ਜਾਇਆ ਮੈਂ ਨਾ ਇਨਸਾਨ ਹੁੰਦਿਆਂ ਦਿਲ ਹੀ ਨਹੀਂ ਮੰਨਦਾ ਵੀ ਇੱਦਾਂ ਦਾ ਵੀ ਆਦਮੀ ਕੋਈ ਹੋ ਸਕਦਾ, ਡਰ ਗੁਜ਼ਰ। ਇਸੇ ਤਰ੍ਹਾਂ ਰਸੂਲ ਕਰੀਮ ਅਲੈਹਿ ਸਲਾਮ ਨੇ ਇੱਕ ਸ਼ਖਸ ਨੇ ਆਖਿਆ ਅੱਲਾਹ ਦੇ ਰਸੂਲ ਮੈਨੂੰ ਕੋਈ ਨਸੀਹਤ ਕਰੋ, ਪਰ ਮੈਂ ਅੱਲਾਹ ਤਖਤ ਗੁੱਸੇ ਨਾ ਹੋਇਆ ਕਰ। ਫਿਰ ਪੁੱਛਿਆ, ਬਾਰ ਬਾਰ ਕਹੀ ਗਿਆ ਕਿ ਗੁੱਸਾ ਆ ਗਈ, ਜ਼ਿਆਦਾ ਇਸੇ ਤੋਂ ਤਬਾਹੀ ਹੁੰਦੀ, ਜਜ਼ਬਾਤੀ ਹੋ ਕੇ ਗੋਲੀਆਂ ਚੱਲ ਜਾਂਦੀਆਂ, ਗੁੱਸਾ ਪੀ ਗਿਆ। ਪਹਿਲਵਾਨ ਉਹ ਨਹੀਂ ਜਿਹੜਾ ਕੁਸ਼ਤੀ 'ਚ ਕਿਸੇ ਨੂੰ ਡਿੱਗੇ, ਜਦੋਂ ਗੁੱਸਾ ਆਵੇ ਉਸੇ ਆਪਣੇ ਆਪ ਨੂੰ ਕਾਬੂ ਰੱਖ। ਤਾਂ ਫਰਮਾਉਂਦੇ ਮੈਂ ਰਹਿ ਤੋ ਯਮਨ ਕਾਇਦਨ ਬੇਫਿਨਾਏ ਦਾਰੇ, ਕਿ ਕੈਸ ਇਬਨ ਆਸਿਮ ਸਾਹਬੀ ਨੂੰ, ਸਾਡੇ ਸਰ ਕਬੀਲੇ ਦੇ ਸਰਦਾਰ ਨੂੰ ਇੱਕ ਦਿਨ ਮੈਂ ਵੇਖਿਆ ਕਿ ਆਪਣੇ ਮਕਾਨ ਦੇ ਸਾਹਮਣੇ ਬੈਠਾ ਸੀ, ਮੁਹਤਬ ਅੰਬ ਹਮਾਇਲ ਸੈਫੀ, ਆਪਣੀ ਤਲਵਾਰ ਜਿਹੜੀ ਸੀ ਉਹ ਤੇ ਸਿਰ ਰੱਖਿਆ ਸੀ, ਆਸਰਾ ਲਾ ਕੇ ਨਾ ਬੈਠਾ ਸੀ। ਹੱਦ ਸੁਕੌਮ ਉਸ ਸਾਰੀ ਬਰਾਦਰੀ ਬੈਠੀ ਸੀ ਅਤੇ ਉਹਨਾਂ 'ਚ ਉਹ ਤਕਰੀਰ ਕਰ ਰਿਹਾ ਸੀ, ਇਸ ਉੱਤੇ ਆ ਬਿਰਾਜੁਲ ਮਕਤੂ। ਇਸੇ ਦੌਰਾਨ ਲੋਕ ਇੱਕ ਆਦਮੀ ਨੂੰ ਫੜ ਕੇ ਲਿਆਏ ਜਿਹਦੇ ਹੱਥ ਇੱਕ ਤਰ੍ਹਾਂ ਜਕੜੇ ਸੀ, ਗ੍ਰਿਫਤਾਰ ਕੀਤਾ ਸੀ, ਆਖਰ ਮਕਤੂਰ। ਔਰ ਦੂਜਾ ਮਰਿਆ ਬੰਦਾ ਲਿਆਏ, ਇਹ ਦਿਲਾਂ 'ਤੇ ਹੱਥ ਰੱਖ ਕੇ ਵੇਖਿਓ ਵੀ ਇਹੋ ਜਿਹਾ ਇੱਕ ਜਜ਼ਬਾਤ 'ਤੇ ਕਾਬੂ ਪਾਉਣ ਅਤੇ ਅੱਗਾਂ ਕਿਉਂ ਲੱਗਣ, ਜ਼ਰਾ ਗੁੱਸਾ ਆਇਆ, ਇੱਕ ਦੂਜੇ ਨੇ ਵੱਢ ਟੁੱਕ ਦਿੱਤਾ। ਵਕੀਲ ਆਜ਼ਮ ਨੂੰ ਅਖੀਕਾ ਕਤਲ ਬਣਾ ਕਰ, ਸਰਦਾਰ ਗੱਲ ਕਰ ਰਿਹਾ ਅਤੇ ਲੋਕਾਂ ਨੇ ਆਖਿਆ ਆਹ ਭਤੀਜਾ ਹੀ ਤੇਰਾ ਅਤੇ ਆਹ ਪੁੱਤਰ ਹੀ, ਪੁੱਤਰ ਮਰ ਗਿਆ ਅਤੇ ਭਤੀਜੇ ਨੂੰ ਬੰਨ ਕੇ ਲਾਇਆ। ਕਾਲਾ ਫਬੱਲਾ ਮਾਹੱਲਾ ਹੱਬਾ ਤਬਲਾ ਕਤਾ ਕਲਾਮ, ਆਹਨਾ ਫਾਂਦਾ ਰੱਬ ਦੀ ਕਸਮ ਨਾ ਉਹਨੇ ਉਹ ਜਿਹੜੀ ਆਪਣੇ ਗੁੱਟਣਿਆਂ ਦੇ ਗਿਰ ਚਿੰਗਈ ਪਾਈ ਸੀ ਉਹ ਛੱਡੀ, ਕੋਈ ਨਹੀਂ ਉਸੇ ਤਰ੍ਹਾਂ ਆਰਾਮ ਨਾਲ ਬੈਠਾ ਰਿਹਾ ਅਤੇ ਨਾ ਆਪਣੀ ਗੱਲ ਹੀ ਬੰਦ ਕੀਤੀ, ਤਕਰੀਰ ਉਸੇ ਤਰ੍ਹਾਂ ਕਰਦਾ ਰਿਹਾ। ਫਲੰਮਾ ਤਮ ਅਵਿਲ ਤਫਤ ਆਇਲ ਆਪਣੇ ਅਖੀ ਹੈ, ਜਦੋਂ ਗੱਲ ਪੂਰੀ ਕਰ ਲਈ ਤਾਂ ਫਿਰ ਭਤੀਜਿਆਂ ਨੂੰ ਰੋਕ ਕੀਤਾ, ਕੋਈ ਗੁੱਸੇ 'ਚ ਨਹੀਂ ਅਫਕਾਲ ਆ ਯਬਨਾ ਅਖੀ ਬੇਸਾ ਵਾ ਫਲ, ਕਹਿਣਗਾ ਮੇਰੇ ਭਤੀਜਿਆ ਮੇਰੇ ਭਰਾ ਦਾ ਪੁੱਤਰਾ ਤੂੰ ਬਹੁਤ ਬੁਰਾ ਕੀਤਾ, ਅਸਿਮਤਾ ਬਿਰਬਿਕ, ਇੱਕ ਰੱਬ ਦੀ ਆਪਣੇ ਦੀ ਨਾਫਰਮਾਨੀ ਕੀਤੀ, ਮਕਤਾ ਤਾਂ ਰਾਹ ਮੱਕਾ, ਆਪਣੇ ਰਿਸ਼ਤੇਦਾਰੀ ਦਾ ਕੋਈ ਖਿਆਲ ਨਾ ਕੀਤਾ, ਵਕਤਲ ਤਬਨਾਮੇ ਕਾ, ਔਰ ਆਪਣੇ ਚਾਚੇ ਦੇ ਪੁੱਤਰ ਨੂੰ ਤੂੰ ਕਤਲ ਕਰਤਾ, ਪਰ ਮੈਂ ਤਾਂ ਨਫਸਾ ਕਾ ਬਿਸਾਹਮੇ ਕਾ, ਅਤੇ ਆਪਣੇ ਆਪ ਨੂੰ ਹੀ ਤੂੰ ਤੀਰ ਮਾਰਿਆ, ਕੋਈ ਬੇਗਾਨਾ ਸੀ ਜਿਹਨੂੰ ਮਾਰਿਆ, ਆਪਣਾ ਹੀ ਬੰਦਾ ਇੱਕ ਵਕਲ ਅਲ ਤਾਦਾ ਦਾ ਕਾ, ਆਪਣੇ ਕਬੀਲੇ ਦਾ ਇੱਕ ਬੰਦਾ ਜਿਹੜਾ ਘਟਾ ਦਿੱਤਾ, ਇਹ ਤਾਂ ਉਹਨੂੰ ਸਮਝੋ ਇੰਨਾ ਹੀ ਗੁੱਸਾ ਕੀਤਾ ਵੀ ਉਹਨੂੰ ਸਮਝਿਆ ਪੁੱਤ ਆਪਣਾ ਹੀ ਬੰਦਾ ਮਾਰਨਾ ਸੀ ਆਪਣੇ ਸੁਮ ਕਾਲ ਲਿਬਨ ਲਹੂ ਆਖਰ ਕੁਮ ਯਾ ਬਣਈਆ ਲਬਨ ਅੰਮੇ ਕਾ, ਆਪਣੇ ਦੂਸਰੇ ਬੇਟੇ ਨੂੰ ਜਿਹਦਾ ਭਰਾ ਕਤਲ ਹੋਇਆ ਸੀ, ਅਤੇ ਉਹ ਆਪਣੇ ਦੂਜੇ ਪੁੱਤ ਨਾਲ ਉੱਠ ਪੁੱਤ ਆਪਣੇ ਚਾਚੇ ਦੇ ਬੇਟੇ ਨੂੰ ਪਹੁਲਾ ਕਿਤਾਬ ਆਓ ਖੋਲ ਦੇ ਉਹਦਾ, ਇਹ ਜਿਹੜੇ ਬੰਧਨ ਬੱਧੇ ਨਾ ਆਜ਼ਾਦ ਕਰ, ਬਾਹਾਂ ਛੱਡ ਦੇ ਦੀਆਂ, ਵਾਰ ਖਾ ਕਰ ਅਤੇ ਜਾ ਕੇ ਭਰਾ ਨੂੰ ਦਫਨ ਕਰ, ਕਫਨ ਦਫਨ ਕਰੋ, ਬਸ ਉਹ ਕਿਲਾ ਮੇਕ ਮਿਆਦ ਮੈਨੇ ਲਿਬ ਦਿਆ ਅਤੇ ਬਣਿਆ ਅਖੀਰ ਕਰਤੀ ਇਹਨੇ ਬਾਈ ਕੈਸੇ ਬਣਿਆ ਹਸਮ ਨੇ, ਕਹਿਣ ਲੱਗਾ ਸੌ ਊਂਠ ਜਾ ਪੁੱਤ ਮੇਰੇ ਖੜੇ ਆ, ਉਹ ਮਾਂ ਨੂੰ ਜਾ ਕੇ ਦੇ ਦੇ, ਇਹ ਜਿਹੜਾ ਖੂਨ ਬਾ ਨਾ ਬੇਟੇ ਦਾ, ਇਹ ਭਤੀਜੇ ਨੇ ਕੀ ਦੇਣਾ, ਇਹ ਨਾਲਾਇਕ ਨੇ ਗਲਤੀ ਕਰ ਲਈ, ਮੇਰੇ ਮਾਲ ਤੋਂ ਜਾ ਕੇ ਮੇਰੇ ਪੁੱਤ ਦੀ ਮਾਂ ਨੂੰ ਦੇ ਦੇ। ਪਹਿਲਾਂ ਗਰੀਬਾ ਉਹ ਵੀ ਵਿਚਾਰੀ ਨੂੰ ਸਦਮਾ ਹੋਇਆ, ਪਹਿਲੇ ਉਹ ਦੀਅਤ ਦਿੱਤੀ ਖੂਨ ਬਾ, ਪੁੱਤ ਨੂੰ ਆਖਿਆ ਜਾ ਕੇ ਬੇਟੇ ਨੂੰ ਆਪਣੇ ਭਰਾ ਨੂੰ ਦਫਨ ਕਰੋ, ਉਹਨੂੰ ਇੰਨਾ ਹੀ ਕਿਹਾ ਵੀ ਨਾਲਾਇਕਾ ਤੂੰ ਆਪਣੇ ਭਰਾ ਨੂੰ ਹੀ ਮਾਰਨਾ, ਕਿਉਂ ਆਪਣੇ ਕਬੀਲੇ ਦਾ ਕਾਦ, ਇਹ ਤੁਹਾਨੂੰ ਫਾਂਦਾ ਮੈਂ ਕੈਸ ਕੋਲੋਂ ਹਿਲਮ ਸਿੱਖਿਆ, ਜਦੋਂ ਉਹਦੀ ਇਹ ਬੁਰਦਬਾਰੀ ਵੇਖੀ ਤਾਂ ਉਹਦਾ ਹੌਸਲਾ ਵੇਖਿਆ, ਉੱਥੋਂ ਔਰ ਆਹਨਫ ਨੂੰ ਵੀ ਦੁਨੀਆ ਨੇ ਮੰਨਿਆ ਸਹੀ ਬੁਖਾਰੀ ਦੁਨੀਆ ਕਿਤਾਬ ਸਭ ਕਿ ਆਹਨਫ ਵੀ ਹਜ਼ਰਤ ਅਮੀਰੇ ਮੁਆਵਿਆ ਰਜ਼ੀਅਲਲਾਹੁ ਅਨਹੁ ਦੇ ਜ਼ਮਾਨੇ ਜਿਹੜੀ ਦੁਨੀਆ ਸਰਦਾਰ ਮੰਨਦੀ ਸੀ ਕਬੀਲਾ ਬਣੀ, ਇਹੋ ਜਿਹਾ ਬੰਦਾ ਕਹਿੰਦਾ ਜਦੋਂ ਮੈਂ ਆਪਣੇ ਸਰਦਾਰ ਨੂੰ ਵੇਖਿਆ ਇੰਨਾ ਹਾਦਸਾ ਗੁਜ਼ਰ ਗਿਆ, ਸਿਰਫ ਉਹਨੂੰ ਨਾਲਾਇਕ ਨੂੰ ਸਮਝਾਇਆ ਵੀ ਤੂੰ ਆਪਣੇ ਬੰਦਿਆਂ ਨੂੰ ਵੇਖ ਨੂੰ ਮਾਰ ਕੇ ਕਮੀ ਕਰਤੀ, ਅਤੇ ਦਫਨ ਕਰਾ ਦਿੱਤਾ ਅਤੇ ਕੋਲੋਂ ਦੀਅਤ ਜਿਹੜੀ ਸੀ ਦੇ ਦਿੱਤੀ। ਮਕਾਨ ਕੈਸ ਬਨ ਆਸਿਮ ਕਦ ਹਰ ਰਮਰਾ ਨਫਸ ਖਮਰ ਫਿਰ ਜਾਹਰੀਆ, ਔਰ ਸੂਰਹ ਕਰੀਮ ਅਲੈਹਿ ਸਲਾਮ ਨੇ ਇੱਕ ਮੌਕਾ ਤੇ ਫਰਮਾਇਆ ਯਾਦ ਰੱਖੋ ਕੰਮ ਦੇ ਬੰਦੇ ਕੁਫਰ 'ਚ ਜਿਹੜੇ ਹੁੰਦੇ ਨਾ ਉਹ ਇਸਲਾਮ 'ਚ ਕੰਮ ਦੇ ਹੁੰਦੇ, ਦੂਜੇ ਨਿਕੰਮੇ ਉੱਥੇ ਵੀ ਜੁੱਤੀਆਂ 'ਚ ਹੀ ਬਹਿਣ ਵਾਲੇ ਹੁੰਦੇ, ਨਾ ਉਹ ਕੁਫਰ ਦਾ ਹੀ ਕੁਛ ਸੰਵਾਰਦੇ ਆ ਅਤੇ ਨਾ ਇਸਲਾਮ 'ਚ ਹੀ ਆ ਕੇ ਖੋਣ ਖੋਂਦੇ। ਬਿਲਕੁਲ ਇਹ ਗੱਲ ਠੀਕ ਜੇ ਸੋਨੇ ਦੀ ਕਾਨ ਹੁੰਦੇ ਉਹ ਬੰਦੇ ਭਾਵੇਂ ਕੁਫਰ 'ਚ ਵੀ ਹੋਣ ਹੁੰਦੇ ਕੰਮ ਦੇ ਆ, ਜਿੱਦਣ ਮੁੜ ਪੈਂਦੇ ਨਾ ਹਜ਼ਰਤ ਉਮਰ ਜੀ ਨੂੰ ਫਿਰ ਇਸਲਾਮ ਦਾ ਕੁਛ ਬਣਾ ਦਿੰਦੇ, ਅਤੇ ਜਿਹਨਾਂ ਨੇ ਬਣਾਉਣਾ ਕੋਈ ਫਸੱਡੀ ਉਹ ਕੀ ਆ ਕਾਫਰ ਰਨ ਤਾਂ ਕੀ ਉਹਨਾਂ ਕਰਨਾ, ਅਤੇ ਮੁਸਲਮਾਨ ਹੋ ਕੇ ਉਹਨਾਂ ਕਿਹੜਾ ਖੋਣ ਖੋਣਾ, ਕੈਸ ਦਾ ਕੀ ਹਾਲ ਲਿਖਿਆ ਇਮਾਮ ਇਬਨ ਅਸੀਰ ਫਰਮਾਉਂਦੇ, ਕੁਫਰ ਦੇ ਜ਼ਮਾਨੇ 'ਚ ਹੀ ਆਪਣੀ ਅਕਲ ਪਾਰੋਂ ਨੇ ਆਪਣੇ ਆਪ 'ਤੇ ਸ਼ਰਾਬ ਨੂੰ ਹਰਾਮ ਕਰ ਰਿਹਾ, ਜਦੋਂ ਪਾਣੀ ਵਾਂਗ ਦੁਨੀਆ ਪੀਂਦੀ ਸੀ ਨਾ ਔਰ ਮਜਮਿਆਂ 'ਚ ਫਖਰ ਕਰਦੇ ਸੀ ਮੈਂ ਇੰਨੇ ਗਲਾਸ ਪੀਣਾ, ਕੈਸ ਨੇ ਉਦੋਂ ਹੀ ਆਪਣੇ ਆਪ 'ਤੇ ਸ਼ਰਾਬ ਨੂੰ ਹਰਾਮ ਕਰ, ਕਹਿੰਦੇ ਸ਼ਰਾਬ ਨਹੀਂ ਪੀ। ਇਹ ਥੋੜ੍ਹੇ ਦਿਨ ਹੋਏ ਕਾਲਮ ਪੜਿਆ
ਇਹ ਸਰਕਾਰੀ ਹਸਪਤਾਲ ਦੇ ਇੱਕ ਡਾਕਟਰ ਦਾ ਨਾਂ ਨਹੀਂ ਲਿਖਿਆ, ਅਹਿਮਦ ਕਮਾਲ ਲਿਆਉਂਦਾ, ਪੀਂਦਾ ਰੋਜ਼ ਕਲੱਬ ਜਾ ਕੇ ਔਰ ਬੇਹੋਸ਼ ਹੋਇਆ ਗਿਆ। ਫਿਰ ਉੱਧਰੋਂ ਫਜਰ ਦੀ ਅਜ਼ਾਨਾਂ ਆਉਣ, ਆਪਣੇ ਮਕਾਨ 'ਚ ਆਪਣੀ ਗਲੀ 'ਚ ਖੜਾ ਬੂਹੇ ਅੱਗੇ, ਮਕਾਨ ਦਾ ਪਤਾ ਨਾ ਲੱਗੇ। ਅਤੇ ਨਮਾਜ਼ੀ ਜਿਹੜੇ ਸੀ ਉਹ ਮਸਜਿਦ ਨੂੰ ਜਾਣ, ਫਿਰ ਉਹਨਾਂ ਨਮਾਜ਼ੀਆਂ 'ਚ ਇੱਕ ਨੂੰ ਪੁੱਛਿਆ, ਉਹ ਯਾਰ ਇਸ ਮਹੱਲੇ 'ਚ ਮੇਰਾ ਮਕਾਨ ਸੀ, ਤੈਨੂੰ ਕੋਈ ਪਤਾ? ਉਹਨੇ ਆਖਿਆ, ਡਾਕਟਰ ਸਾਹਿਬ ਉੱਥੇ ਹੀ ਖੜੇ ਜੇ ਜਿਹੜਾ ਤੁਹਾਡਾ ਮਕਾਨ। ਸ਼ਰਾਬ ਆ ਪੀ ਜਾਂਦੇ ਮੁਸਲਮਾਨ, ਈਸਾਈਆਂ ਨੂੰ ਇਸ ਹਕੂਮਤ ਨਾ ਮੁਰਾਦ ਨੇ ਪਰਮਿਟ ਦਿੱਤੇ ਆ। ਉਹ ਈਸਾਈ ਕਈ ਵਾਰੀ ਕਹਿ ਚੁੱਕੇ ਵੀ ਸਾਡੇ ਮਜ਼ਹਬ 'ਚ ਹੀ ਹਰਾਮ ਆ, ਉਹ ਜਾਨ ਛੁਡਾਉਂਦੇ ਆ ਵੀ ਸਾਨੂੰ ਕਿਉਂ ਬਦਨਾਮ ਕਰਦੇ, ਕਿਹੜਾ ਸਾਡਾ ਦੀਨ ਸ਼ਰਾਬ ਨੂੰ ਹਲਾਲ ਕਰਦਾ? ਨਹੀਂ, ਉਹ ਕਮਬਖਤ ਆਪਣੀ ਕਮਾਈ ਕਰਦੇ, ਮਹੱਲੇ ਬਣੇ ਈਸਾਈਆਂ ਦੇ, ਅਤੇ ਪੀਂਦੇ ਮੁਸਲਮਾਨ, ਇਹਨਾਂ ਨੂੰ ਦੇਈ ਜਾਂਦੇ ਅਤੇ ਪੀ ਜਾਂਦੇ। ਮਗਰ ਕੈਸ ਦਾ ਵੇਖੋ, ਉਹ ਬੇਟੇ ਮਰੇ 'ਤੇ ਵੀ ਤੁਸੀਂ ਵੇਖ ਲਿਆ, ਬੰਦੇ ਚੁਣਵੇਂ ਹੁੰਦੇ ਆ, ਖਿਆਰ ਹੁਕਮ ਫਿਲ ਜਾਹਲੀਅਤ ਅਤੇ ਖਿਆਰ ਹੁਕਮ ਫਿਲ ਇਸਲਾਮ। ਅੱਲਾਹ ਦੇ ਰਸੂਲ ਆਖਿਆ, ਜਿਹੜੇ ਕੁਫਰ 'ਚ ਕੰਮ ਦੇ ਹੁੰਦੇ ਨਾ ਬਿਹਤਰ, ਉਹ ਇਸਲਾਮ ਚੰਗੇ ਨਿਕਲਦੇ ਆ। ਸ਼ਰਾਬ ਹਰਾਮ ਕਰਤੀ, ਕੱਪ ਕਰਤੀ, ਦੀਨੇ ਇਸਲਾਮ ਨੇ ਇੱਕ ਕੰਮ ਵੀ ਗਲਤ ਨਹੀਂ ਦੱਸਿਆ। ਅੱਲਾਹ ਨੂੰ ਕੀ ਤਕਲੀਫ ਹੈ ਜੇ ਲੋਕ ਪੀਂਦੇ ਆ? ਜੇ ਸਿਰਫ ਜੂਸ ਆ, ਜੂਸ ਕਾਹਦਾ? ਨਾ ਮੁਰਾਦੋ ਨਾ ਕੋਈ ਪਤਾ ਰਹਿ ਜਾਂਦਾ। ਕਈ ਵਾਰੀ ਡਿੱਗੇ ਔਰ ਕੁੱਤਿਆਂ ਨੇ ਮੂੰਹ 'ਚ ਪਿਸ਼ਾਬ ਕੀਤਾ, ਲੋਕਾਂ ਵੇਖਿਆ, ਅੰਗਰੇਜ਼ਾਂ ਰਸਾਲਿਆਂ ਨੇ ਲਿਖਿਆ, ਅਸੀਂ ਆਪ ਵੇਖਿਆ ਕੁੱਤਾ ਉਹਦੇ ਮੂੰਹ 'ਤੇ ਪਿਸ਼ਾਬ ਕਰਨਾ, ਚੱਟਣ ਜਾਂਦਾ, ਬੜਾ ਸਵਾਦ ਆਉਂਦਾ। ਹੋਸ਼ ਹੀ ਪਏ, ਅਕਲ ਹੀ ਸਾਰਿਆਂ ਤੋਂ ਆਲਾ ਜੌਹਰ ਇਨਸਾਨ ਜੋ ਗੁੰਮ ਕਰ ਰਹੀ ਹੈ, ਪਾਗਲ ਦੀਵਾਨੇ ਭੌਂਕਦੇ ਔਰ ਸਮਝਦੇ ਸਾਨੂੰ ਬੜਾ ਨਸ਼ਾ ਆਇਆ। ਮੈਂ ਕਾਣਾ ਸਬਬ ਦਾਲ ਕਰਨਾ ਹੋ ਗਮ ਦਾ ਉਕਣਾ ਤਿਬਣਾ ਪੀ ਵਾਹ ਸਕਰਾਨ। ਤੌਬਾ ਕਿੱਥੋਂ ਕੀਤੀ? ਅਜੇ ਇਸਲਾਮ ਨਹੀਂ ਸੀ ਆਇਆ, ਨਾ ਉਦੋਂ ਦੀਨ ਸੁੱਖਿਆ। ਫਰਮਾਇਆ ਇਸ ਪਾਰੋਂ ਕੁਫਰ ਦੇ ਜ਼ਮਾਨੇ 'ਚ ਕੰਨਾਂ ਨੂੰ ਹੱਥ ਲਾਇਆ ਵੀ ਸ਼ਰਾਬ ਨਹੀਂ ਪੀਣੀ, ਕਿਉਂਕਿ ਨਸ਼ੇ ਦੇ ਅੰਦਰ ਆਪਣੀ ਜਵਾਨ ਬੇਟੀ ਦੇ ਇੱਥੇ ਚੂੰਡੀਆਂ ਵੜ ਲਈ, ਬੇਹੋਸ਼ ਸੀ, ਜਵਾਨ ਬੇਟੀ ਨੂੰ ਇੱਥੋਂ ਛੇੜਛਾੜ ਕਰਦਾ ਰਿਹਾ। ਬਸ ਸਭ ਬਾਬ ਆਇਆ ਅਤੇ ਮਾਂ ਬਾਪ ਦੋਵਾਂ ਨੂੰ ਗਾਲਾਂ ਕੱਢਦਾ ਰਿਹਾ, ਆਪਣੇ ਮਾਂ ਅਤੇ ਪਿਓ ਨੂੰ ਨਾਂ ਲੈ ਕੇ ਗਾਲਾਂ ਕੱਢੀ ਜਾਏ, ਬੇਹੋਸ਼। ਵਰਾਲ ਕਮਰ ਫਤ ਕਰ ਲਵਾਂ ਵਿਸ਼ੈ, ਚੰਦ ਵੇਖਿਆ, ਚੰਦ ਨੂੰ ਵੀ ਬੁਰਾ ਪਰਾ ਕਿਹਾ, ਵਾਹ ਤਲਖਮਾਰ ਕਸੀਰ ਮੈਂ ਮਾਲੀ, ਅਤੇ ਆਪਣੇ ਬਹੁਤ ਸਾਰੇ ਮਾਲ 'ਚ ਉਹਨਾਂ ਸ਼ਰਾਬ ਪਰਾਉਣ ਵਾਲੇ ਨੂੰ ਦੇ ਦਿੱਤਾ, ਬੇਹੋਸ਼ੀ ਜੀ ਲੁਟਾਤੀ ਦੌਲਤ। ਫਲਮ ਮਾਫਾ ਕੌਫ ਮੇਰਾ ਵਿਜ਼ਾਲ, ਜਦੋਂ ਹੋਸ਼ ਆਈ ਲੋਕਾਂ ਆਖਿਆ, ਨਾ ਮੁਰਾਦਾ ਧੀ ਨੂੰ ਛੇੜਦਾ ਹੋਇਆ, ਮਾਂ ਪਿਓ ਨੂੰ ਗਾਲਾਂ ਕੱਢੀ ਗਿਆ, ਇੰਨਾ ਮਾਲ ਲੁਟਾਤਾ ਹੀ। ਫਹਰ ਰਮਾਲਾ ਨਫਸ, ਉਸੇ ਦਿਨ ਤੋਂ ਹਰਾਮ ਕਰਤਾ ਵੀ ਇਸ ਖਬੀਸ ਸ਼ਹਿਰ ਨੂੰ ਹੱਥ ਨਹੀਂ ਲਾਉਂਦਾ। ਇਦੋਂ ਬਾਅਦ ਇਨਸਾਨ ਇਨਸਾਨ ਹੀ ਰਹਿੰਦਾ, ਉਹ ਕਦ ਆਦਮੀ ਉਹ ਕਾਲ ਅਫੀ ਤਾਰਿਕ। ਔਰ ਇਸ ਬਾਰੇ ਸ਼ੇਰ ਕਹਿ, ਇਹ ਖੁਤਬੇ 'ਚ ਕਿੰਨੀਆਂ ਗੱਲਾਂ ਆ ਗਈਆਂ, ਮੋਤੀ ਮੋਤੀ। ਰਾਇਤ ਉਲ ਖਮਰਾ ਸਾਲ ਤਮ ਵਫੀਆ ਖਿਸਾਲ ਉਨ ਤੁਫ ਸਦਰ ਰਜੁਲ ਅਲ ਹਲੀਮਾ। ਖੁਦ ਸ਼ੇਰ ਕਹਿ ਉਹਨੇ, ਫਿਰ ਕੈਸ ਇਬਨ ਆਸਮ ਨੇ ਆਂਦਾ, ਮੈਂ ਵੇਖਿਆ ਵੀ ਸ਼ਰਾਬ ਨੂੰ ਲੋਕ ਬੜੀ ਆਲਾਸ਼ਾ ਸਮਝਦੇ, ਇਹਦੇ ਅੰਦਰ ਇੰਨੀਆਂ ਬੁਰੀਆਂ ਛਾਇਆਂ ਜਿਹੜੀਆਂ ਦਾਣਾ ਆਦਮੀ ਨੂੰ ਵਿਗਾੜ ਕੇ ਰੱਖ, ਅਕਲਮੰਦ ਆਦਮੀ ਦਾ ਬੇੜਾ ਗਰਕ ਕਰ ਦਿੰਦੀਆਂ। ਫਰਾ ਵੱਲਾ ਹੈ ਅਸ਼ਰਬ ਵਾਸਾਈਨ, ਮੈਂ ਹੁਣ ਰੱਬ ਦੀ ਕਸਮ ਖਾ ਲਈ ਆ, ਜਿੰਨਾ ਤੰਦਰੁਸਤ ਆ ਨਾ ਤੰਦਰੁਸਤ ਪੀਣਾ, ਵਰਾ ਉਸ਼ਫਾ ਬਿਆ ਬਦਨ ਸਕੀਮਾ, ਅਤੇ ਭਾਵੇਂ ਮੈਂ ਸਾਰੀ ਉਮਰ ਕਿੰਨਾ ਬਿਮਾਰ ਹੋ ਜਾਂ, ਰੱਬ ਦੀ ਕਸਮ ਬਿਮਾਰੀ 'ਚ ਹੀ ਕਦੀ ਇਹਦਾ ਕੁੱਠ ਨਹੀਂ ਪੀਣਾ। ਵਰਾ ਉਹ ਕੀ ਬਿਆਹ ਸਮਨਨ ਹਯਾਤੀ, ਵਰਾ ਦੂਲਾ ਬਦਨ ਨਦੀਮਾ, ਅਤੇ ਮੈਨੂੰ ਕੋਈ ਆਖੇ ਨਾ ਮੈਂ ਆਨੇ ਦੀ ਵੀ ਖਰੀਦ ਲਿਆ, ਮੈਂ ਜ਼ਿੰਦਗੀ ਪਾਰੇ ਨੂੰ ਕਦੀ ਮੁੱਲ ਨਹੀਂ ਖਰੀਦਣਾ, ਔਰ ਨਾ ਮੈਂ ਇਹਦੇ ਲਈ ਕਿਸੇ ਸਾਥੀ ਨੂੰ ਸੱਦਣਾ, ਵਿਆਹ ਬਹਿ ਕੇ ਮਹਿਫਲ ਲਾਈਏ ਅਤੇ ਪੀਏ। ਫੈਨਲ ਖਮਰਾ ਤਫਜ਼ਾ ਸ਼ਾਰ ਬੀਹਾ ਵਾ ਤਨਲੀ ਹਿਮ ਬੈਲ ਅਮਰ ਲਵੀ, ਨਚੌੜ ਕਰ ਦਿੱਤਾ ਕਿ ਸ਼ਰਾਬ ਆਪਣੇ ਪੀਣ ਵਾਲਿਆਂ ਨੂੰ ਦਲੀਲ ਰਸਵਾ ਕਰਕੇ ਰੱਖ ਦਿੰਦੀ ਹੈ। ਪਿੱਛੋਂ ਲੋਕਾਂ ਦੇ ਵੀ ਤੂੰ ਤਾਂ ਮਾਂ ਨੂੰ ਵਿਆਹ ਕਹੀ ਗਿਆ ਅਤੇ ਧੀ ਨੂੰ ਵਿਆਹ ਕਹੀ ਗਿਆ, ਰਸਵਾਰ ਦਲੀਲ, ਔਰ ਐਸੇ ਬੁਰੇ ਬੁਰੇ ਕੰਮ ਔਰ ਵੱਡੇ ਵੱਡੇ ਗੁਨਾਹ ਤੂੰ ਕਰਾਉਂਦੀ ਜਿਹੜਾ ਅੰਦਾ ਲੱਗ ਪਏ। ਰਸੂਲ ਕਰੀਮ ਅਲੈਹਿ ਸਲਾਮ ਫਿਰ ਆਖਿਆ, ਕੈਸ ਸੁਣਾ ਕੁਫਰ ਕੀ ਕਰਦਾ? ਜਦ ਤੂੰ ਫਰਮਾਇਆ ਰਸੂਲਾ ਰੋਂਦੇ ਰਹਿ, ਅਤੇ ਸਾਹਬਾ ਨੇ ਆਖਿਆ ਕੈਸ ਕਿਉਂ ਇਹ ਗੱਲਾਂ ਕਰਕੇ ਹਜ਼ੂਰ ਨੂੰ ਰੁਲਾਤਾ? ਮਗਰ ਹਜ਼ੂਰ ਨੇ ਆਖਿਆ ਰੋਕੋ ਕੋਈ ਨਾ, ਮੈਨੂੰ ਗੱਲ ਕਰਨ ਦਾ ਨਬੀ ਅਲੈਹਿ ਸਲਾਮ ਦੀ ਦਾੜੀ ਮੁਬਾਰਕ ਆਂਸੂਆਂ ਨਾਲ ਤਰ ਹੋ ਗਈ। ਫਰਮਾਇਆ ਕੈਸ ਸੁਣਾ ਤੁਸੀਂ ਕਿਉਂ ਬੱਚੀਆਂ ਮਾਰਨ ਲੱਗ ਪਏ? ਕਹਿਣ ਲੱਗੇ ਅੱਲਾਹ ਦੇ ਰਸੂਲ ਅਲੈਹਿ ਸਲਾਮ, ਸਾਨੂੰ ਉਸ ਵਿੱਚ ਝੂਠੀ ਗੈਰਤ ਨੇ ਗੁੰਮਰਾਹ ਕਰਤਾ, ਕੋਈ ਸਾਨੂੰ ਖੁਸਰ ਕਹੂਗਾ ਕਿ ਸਾਡੇ ਸਹੁਰੇ, ਕੋਈ ਸਾਡੇ ਜਵਾਈ ਬਣ ਗਏ? ਅਤੇ ਮੈਂ ਅੱਲਾਹ ਦੇ ਰਸੂਲ ਅਲੈਹਿ ਸਲਾਮ 12 ਦੇ ਕਰੀਬ ਬੱਚੀਆਂ ਮਾਰ ਚੁੱਕਾ। ਹਜ਼ੂਰ ਰੋਂਦੇ ਗਏ ਅਤੇ ਨਾਲ ਆਪਣੇ ਪੁੱਛਿਆ ਕਦੀ ਰਹਿਮ ਵੀ ਆਇਆ? ਕਿਹਾ ਹਾਂ ਅੱਲਾਹ ਦੇ ਰਸੂਲ ਰਹਿਮ ਆਇਆ, ਇੱਕ ਤਾਂ ਰਹਿਮ ਆਇਆ, ਹੈਂ ਇਹ ਅੱਲਾਹ ਦਾ ਨਬੀ ਨਾ ਆਉਂਦਾ ਅਤੇ ਔਰਤਾਂ ਹੁਣ ਹਕੂਕ ਲੱਭੀਆਂ ਅਤੇ ਹਕੂਕ ਕਹਿੰਦੇ ਨੇ, ਜ਼ਮੀਨ ਟੱਪੀਆਂ ਜਾਂਦੀਆਂ ਸੀ, ਕੋਈ ਇਹਨਾਂ ਦੀ ਕੋਈ ਪੁੱਛ ਨਹੀਂ ਸੀ। ਅੱਲਾਹ ਦੇ ਰਸੂਲ ਆਖਿਆ, ਔਰ ਨਹੀਂ ਇਹ ਜੰਨਤ ਦੀ ਤਰਫ ਦੋਜ਼ਖ ਦੀ ਤਰਫੋਂ ਤੁਹਾਡਾ ਬਚਾਅ ਹੈ, ਕੁਛ ਨਾ ਇਹਨਾਂ ਵਿਚਾਰੀਆਂ ਨੂੰ ਆਖੋ, ਇਹਨਾਂ ਦੀ ਇੱਜ਼ਤ ਕਰੋ। ਔਰ ਅਸੀਂ ਪੁੱਤਰਾਂ ਦੀ ਉਹ ਇੱਜ਼ਤ ਨਹੀਂ ਕਰਦੇ, ਪੀਰਾਂ ਦੀ ਨਹੀਂ ਕਰਦੇ ਜਿਹੜੀ ਰਸੂਲਾਂ ਨੇ ਬੱਚੀ ਦੀ ਕੀਤੀ। ਅਬੂ ਦਾਊਦ ਜੀ ਦੇਖੋ, ਹਜ਼ਰਤ ਫਾਤਿਮਾ ਰਜ਼ੀ ਆਉਂਦੀਆਂ, ਆਪ ਬਾਪ ਆ, ਨਬੀ ਆ, ਵਕਤ ਦੇ ਹੁਕਮਰਾਨ ਆ, ਆਪਣੀ ਜਗ੍ਹਾ 'ਤੇ ਉੱਠ ਕੇ ਖੜੇ ਹੋ ਜਾਂਦੇ, ਅਰਬਾਂ ਦੇ ਦਸਤੂਰ ਦੇ ਮੁਤਾਬਕ ਇੱਥੇ ਮੱਥੇ 'ਤੇ ਬੋਸਾ ਦਿੰਦੇ, ਆਪਣੀ ਜਗ੍ਹਾ 'ਤੇ ਬਿਠਾ ਦਿੰਦੇ।
ਅਤੇ ਹਜ਼ਰਤ ਫਾਤਮਾ ਕੋਲ ਰਸੂਲਾ ਜਾਂਦੇ ਉਹ ਵੀ ਇੱਦਾਂ ਹੀ ਕਰਦੀਆਂ, ਮੈਂ ਆਪਣੇ ਥਾਂ ਤੋਂ ਉੱਠਣਾ, ਹਜ਼ੂਰ ਨੂੰ ਚੁੰਮਣਾ, ਇੰਨਾ ਇਹਤਰਾਮ ਰੱਬ ਇੱਕ ਬੱਚੀ ਆ। ਔਰ ਜਦੋਂ ਰਸੂਲ ਪਾਕ ਨੇ ਲੋਕਾਂ ਨੂੰ ਆਖਿਆ, ਇੱਕ ਦਿਨ ਖੱਤ ਖਿੱਚਿਆ, ਚਾਰ ਲਕੀਰਾਂ ਖਿੱਚੀਆਂ ਲੋਕਾਂ ਨੇ, ਆਖਿਆ ਅੱਲਾ ਦੇ ਰਸੂਲ ਕੀ ਆ ਚਾਰ ਲਕੀਰਾਂ? ਫਰਮਾਇਆ ਸੈਯਦਾ ਤੋਂ ਨਿਸਾਇ ਅਲ ਜੰਨਾ, ਜੰਨਤ ਦੀ ਔਰਤਾਂ ਦੀ ਸਰਦਾਰ ਇੱਦਾਂ ਹੈ। ਚਾਰ ਜਿਵੇਂ ਮੈਂ ਲਕੀਰਾਂ ਖਿੱਚੀਆਂ ਨਾ, ਚਾਰ ਔਰਤਾਂ ਜਿਹੜੀਆਂ ਜੰਨਤ ਦੀ ਔਰਤਾਂ ਦੀ ਸਰਦਾਰ ਹੈ, ਇੱਕ ਖਦੀਜਾ ਬਿੰਤੇ ਖੁਵੈਲਦਾ ਮੇਰੀ ਬੀਵੀ, ਇੱਕ ਫਾਤਮਾ ਹੈ ਬਿੰਤੇ ਮੁਹੰਮਦ, ਔਰ ਇੱਕ ਆਸੀਆ ਜ਼ੌਦਾ ਫਿਰਾਉਨ ਆ, ਔਰ ਇੱਕ ਮਰੀਮ ਬਿੰਤੇ ਇਮਰਾਨ ਹੈ। ਇਹ ਚਾਰ ਜੰਨਤ ਦੀ ਔਰਤਾਂ ਦੀ ਸਰਦਾਰ, ਐਡਾ ਦਰਜਾ ਬਦਲਾ ਫਰਮਾਇਆ, ਚਾਰ ਲਕੀਰਾਂ ਖਿੱਚੀਆਂ, ਚਾਰ ਇਹਦੇ ਦਰਜੇ ਨਹੀਂ ਮਾਰ। ਤਾਂ ਰਸੂਲ ਕਰੀਮ ਅਲੈਹਿ ਸਲਾਮ ਆਖਿਆ, ਡੱਕੋ ਕੋਈ ਨਾ, ਸੁਣਾਉਣ ਦਿਓ, ਸੁਣਾਉਂਦੇ ਰਹਿ। ਕਹਿਣ ਗੱਲ ਆ, ਰਸੂਲ ਇੱਕ ਵਾਰੀ ਪੈਦਾ ਹੋਣਾ ਸੀ ਮੇਰੇ ਘਰ ਕਿਸੇ ਬੱਚੇ ਬੱਚੀ ਨੇ, ਮੈਂ ਚਲਾ ਗਿਆ, ਬਾਅਦ 'ਚ ਬੱਚੀ ਪੈਦਾ ਹੋਈ, ਮਾਂ ਨੂੰ ਤਰਸ ਆ ਗਿਆ, ਮਾਰਿਆ ਨਹੀਂ, ਮਗਰ ਮੇਰੇ ਤੋਂ ਡਰਦਾ ਉਹਨੇ ਭੈਣ ਕੋ ਕਰ ਦਿੱਤਾ, ਮੈਨੂੰ ਨਹੀਂ ਦੱਸਿਆ ਵੀ ਬੱਚੀ ਹੋਈ ਹੈ। ਕਹਿਣ ਗਈ, ਹਾਂ ਪੈਦਾ ਹੋਈ ਸੀ, ਮੈਂ ਜ਼ਮੀਨ 'ਚ ਦੱਬ ਦਿੱਤਾ, ਮੇਰੇ ਕੋਲ ਇੱਦਾਂ ਹੀ ਜਾਨ ਛੁੜਾਈ। ਮਗਰ ਜਦੋਂ 6-7 ਸਾਲ ਦੀ ਹੋ ਗਈ, ਇੱਕ ਦਿਨ ਘਰ ਲਿਆਈ, ਮੈਂ ਆਇਆ ਤਾਂ ਬੜਾ ਪਿਆਰ ਕਰੇ, ਮੈਂ ਵੇਖ ਲਿਆ ਅਤੇ ਪਿਆਰੀ ਮੈਨੂੰ ਵੀ ਬੜੀ ਲੱਗੀ। ਹਜ਼ੂਰ ਰੋਂਦੇ ਆ, ਡੈਡੀ ਮਾਰਕਤਾ ਰੋਂਦੀ ਜੇ, ਫਰਮਾਇਆ ਯਾਰ ਸੁਣਾ, ਪਿਆਰੀ ਤਾਂ ਬੱਚੀ ਬੜੀ ਲੱਗੀ, ਮਗਰ ਦਿਲ 'ਚ ਜਿਹੜਾ ਸੀ ਨਾ ਘੋੜ ਵੱਸ ਗਿਆ, ਕਿ ਹੈਂ ਇਸ ਔਰਤ ਨੇ ਮੇਰੇ ਨਾਲ ਇਹ ਕੀਤਾ, ਧੀ ਐਡੀ ਸਾਰੀ ਕਰਤੀ। ਇੱਕ ਦਿਨ ਫਿਰ ਮੈਂ ਆਖਿਆ ਵੀ ਅੱਲਾ ਦੀ ਬੰਦੀ, ਇਹਨੂੰ ਨਵਾ ਤਵਾ, ਅੱਛੇ ਕੱਪੜੇ ਪਹਿਨਾ, ਮੈਂ ਇਹਦੇ ਮਾਮਿਆਂ ਦੇ ਇਹਨੂੰ ਮਿਲਾ ਲਿਆ, ਬਹਾਨਾ ਬਣਾ ਲਿਆ, ਲੈ ਕੇ ਤੁਰਿਆ। ਉਹਨੇ ਆਖਿਆ, ਗੱਲ ਸੁਣ, ਮੈਨੂੰ ਪਤਾ ਤੁਸੀਂ ਅਰਬ ਜ਼ਾਲਮ ਲਓ, ਇਹ ਤੇਰੇ ਕੋਲ ਅਮਾਨਤ ਹੀ ਮੇਰੀ ਇੰਡੀ ਹੋ ਗਈ ਹੈ, ਭਾਵੇਂ ਤੇਰੇ ਨਾਲ ਮੈਂ ਚਾਲ ਹੀ ਕੀਤੀ, ਮੈਂ ਰੱਬ ਤੋਂ ਡਰੀ, ਜ਼ੁਲਮ ਨਾ ਕਰ। ਗੱਲ ਗੱਲਾਂ ਦੇ ਰਸੂਲ ਮੈਂ ਲੈ ਗਿਆ ਜੰਗਲ 'ਚ, ਇੱਕ ਵੀਰਾਨ ਖੂਹ ਸੀ, ਮੈਂ ਉਹਦੇ ਲਿਜਾ ਕੇ ਮਨ ਧਿਆਨ ਟੱਕਾ ਦਿੱਤਾ, ਅਤੇ ਅੱਜ ਤੱਕ ਅੱਲਾ ਦੇ ਪੈਗੰਬਰ ਉਹਦੀ ਆਖਰੀ ਆਵਾਜ਼ ਮੇਰੇ ਕੰਨਾਂ 'ਚ ਆਉਂਦੀ ਹੈ, ਔਰ ਮੈਂ ਪੁਰਾ ਨਹੀਂ ਸਕਿਆ, ਹਾਏ ਅੱਬਾ ਹਾਏ। ਰਸੂਲ ਕਰੀਮ ਰੋਂਦੇ ਰਹੇ, ਜ਼ਾਰੋ ਜ਼ਾਰ ਆਪ ਦੇ ਆਂਸੂ ਜਾਰੀ ਰਹਿੰਦਾ ਰਹੀ। ਮੁਬਾਰਕ ਤਾਂ ਲੋਹਾ, ਆਖਿਆ ਤੂੰ ਆਪਣੀ ਕਹਾਣੀ ਸੁਣਾ ਕੇ ਹਜ਼ੂਰ ਨੂੰ ਗਮਗੀਨ ਕਰ ਦਿੱਤਾ। ਆਪ ਨੇ ਮੈਂ ਨਹੀਂ ਸੁਣਾਉਣ ਦਿਓ, ਅਤੇ ਬਾਅਦ ਕਹਿਣਗਾ ਹੁਣ ਅੱਲਾ ਦੇ ਪੈਗੰਬਰ ਮੇਰਾ ਇਹ ਗੁਨਾਹ ਮਾਫ਼ ਹੋਊਗਾ। ਮਾਫ਼ ਤਾਂ ਅੱਲਾ ਨੇ ਬੜੀ ਵੱਡੀ ਗੱਲ ਰੱਖੀ ਹੈ, ਵੀ ਕੋਈ ਇਸਲਾਮ ਲੈ ਆਉਂਦਾ, ਅੱਲਾ ਸਾਰਾ ਪਿਛਲਾ ਖਾਤਾ ਦਰਿਆ ਬੁਰਦ ਕਰ ਲੈਂਦਾ, ਕਲਮਾ ਪੜ੍ਹ ਲਿਆ, ਛੁੱਟੀ ਦੇਤੀ, ਜੋ ਮਰਜ਼ੀ ਕੀਤਾ, ਮਗਰ ਦਿਲ ਨੂੰ ਤਾਂ ਥੱਲੀ ਨਾ ਆਉਂਦੀ, ਬਹਿ ਹੋ ਜਿਹਾ ਕੰਮ ਕੀਤਾ। ਕਹਿਣਗਾ ਅੱਲਾ ਦੇ ਰਸੂਲ ਮੇਰਾ ਹੁਣ ਕੋਈ ਚਾਰਾ ਹੈ? ਨਬੀ ਅਲੈਹਿ ਸਲਾਤੁ ਵਸਲਾਮ ਨੇ ਕਿਹਾ, ਹਰ ਬੱਚੀ ਦੇ ਪਿੱਛੇ ਗੁਲਾਮ ਆਜ਼ਾਦ ਕਰ। ਜਿੱਦਾਂ ਬੱਚੀਆਂ ਮਾਰੀਆਂ ਨੇ 12-13, ਇੱਕ ਗੁਲਾਮ ਨੂੰ ਖਰੀਦ ਕੇ ਜਾਂ ਤੇਰੇ ਕੋਲ ਓਨੇ ਹੀ ਜਾਨਾਂ ਜਿਹੜੀਆਂ ਉਹਨਾਂ ਨੂੰ ਆਜ਼ਾਦੀ ਬਖਸ਼, ਸ਼ਾਇਦ ਤੇਰਾ ਜੁਰਮ ਮਾਫ਼ ਹੋ। ਉਹਨੇ ਉਹ ਵੀ ਕੰਮ ਕੀਤਾ। ਅਗਲੇ ਸਾਲ ਫਿਰ 100 ਊਂਟ ਵੀ ਲੈ ਕੇ ਹਾਜ਼ਰ ਹੋਇਆ। ਕਹਿਣ ਵਾਲਾ ਤੇ ਰਸੂਲ ਅਲੈਹਿ ਸਲਾਮ, ਉਹ ਤਾਂ ਬੱਚੀਆਂ ਦਾ ਫਿਦੀਆ ਸੀ। ਇਹ ਜਿਹੜਾ ਮੈਂ 9 ਹਿਜਰੀ ਤੱਕ ਆਪਣੇ ਕਬੀਲੇ ਨਾਲ ਇਸਲਾਮ ਦੇ ਖਿਲਾਫ਼ ਡਟਿਆ ਰਿਹਾ, ਤੁਹਾਡੇ ਨਾਲ ਜ਼ੁਲਮ ਜ਼ਿਆਦਤੀਆਂ ਕੀਤੀਆਂ, ਮੁਸਲਮਾਨਾਂ ਦਾ ਦੁਸ਼ਮਣ ਰਿਹਾ, ਇਹ ਉਹਦਾ ਇਦਾਨਾ, 100 ਊਂਟ ਮੈਂ ਅੱਲਾ ਦੇ ਰਸਤੇ ਦਿੰਦਾ, ਇਹਨੂੰ ਕਬੂਲ ਫਰਮਾਓ, ਅੱਲਾ ਮੇਰਾ ਉਹ ਜੁਰਮ ਔਰ ਮੇਰੇ ਜਿਹੜੇ ਹਨ ਉਹ ਗੁਨਾਹ ਮਾਫ਼ ਫਰਮਾ ਦੇ। ਰਸੂਲ ਕਰੀਮ ਅਲੈਹਿ ਸਲਾਮ ਨੇ ਦੁਆਵਾਂ ਕੀਤੀਆਂ ਅਤੇ ਮਰ ਲੱਗਿਆ ਫਿਰ ਵਸੀਅਤ ਕੀਤੀ। ਕਹਿਣ ਲੱਗਾ, ਇਹਦਾ ਮਿੱਤੋ ਫਰਾ ਤਨੂਹ ਵਾਲੀ, ਸੁਣ ਲਓ ਮੇਰੇ ਪੁੱਤਰੋ, ਜਦੋਂ ਮੈਂ ਮੇਰਾ ਮਰਾਂ ਕੋਈ ਵੈਣ ਨਹੀਂ ਪਾਉਣੇ। ਹਾਲਾਂਕਿ ਅਰਬ ਲੋਕ ਜਿਹੜੇ ਇੰਨਾ ਇਹ ਵੈਣ ਨੂੰ ਅੱਛਾ ਸਮਝਦੇ ਸੀ, ਇਹ ਇੱਕ ਸਮਝੋ ਬੜੀ ਸਰਦਾਰੀ ਗਿਣੀ ਜਾਂਦੀ ਸੀ। ਤਰਫਾ ਇਬਨ ਅਬਦ ਨੇ ਮਰਨ ਲੱਗਿਆ ਆਪਣੀ ਬੀਵੀ ਨੂੰ ਆਖਿਆ, ਗੱਲ ਸੁਣ, ਮੈਂ ਮਰ ਗਿਆ, ਦੇ ਨਾ ਹੋਵੇ ਤਾਂ ਚੁੱਪ ਕਰਕੇ ਮੈਨੂੰ ਕਬਰਾਂ ਨੂੰ ਲੈ ਜਾਣ। ਸ਼ਾਨ ਸਮਝਦੇ ਸੀ ਨਾ, ਕੱਪੜੇ ਪਾਉਣ ਅਤੇ ਲੋਕ ਵਾਲ ਨੋਚਣ ਅਤੇ ਪਿੱਟਣ। ਇਹਦਾ ਮਿੱਤ ਫਨੈ ਨਹੀਂ ਬਿਮਾਰ ਨਾ ਹਲੂ, ਜਦੋਂ ਮੈਂ ਮਰੇਗਾ ਮੇਰੀ ਜਨਾਨੀ ਸੁਣ ਲਾ, ਮੇਰੀ ਸੁਣਾਉਣੀ ਉੱਦਾਂ ਦੇਵੀਂ ਜਿਵੇਂ ਮੇਰਾ ਹੱਕ ਬਣਦਾ। ਇੰਨਾ ਰੋਵੀਂ ਅਤੇ ਪਿੱਟੀ ਦੁਨੀਆ ਨੂੰ ਪਤਾ ਲੱਗੇ ਕਿ ਤਰਫਾ ਦੁਨੀਆਂ ਨੂੰ ਚਲਾ ਗਿਆ। ਵਸ਼ੁੱਕੀ ਹੈ ਲਈ ਅਲ ਜੈਬਾ ਯਬਨਾ ਤਮਾ ਬਦੀ, ਪਾੜ ਦੇਵੀ ਆਪਣੇ ਕੱਪੜੇ, ਕਮਾਲ ਸਮਝ। ਮਗਰ ਇਸਲਾਮ ਦਾ ਸਦਕਾ ਕਿ ਕੈਸ ਇਬਨ ਆਸਮ ਨੇ ਆਖਿਆ, ਸੁਣ ਲਓ, ਉਹ ਸਾਰਾ ਦੌਰ ਗੁਜ਼ਰ ਗਿਆ। ਇਹਦਾ ਮਿੱਤੋ ਫਲਾ ਤਨੂਹ ਵਾਲੀ, ਜਦੋਂ ਮੈਂ ਮਰ ਜਾਣਾ ਮੇਰੇ 'ਤੇ ਉੱਦਾਂ ਦੇ ਵੈਣ ਵੂਣ ਨਹੀਂ ਕਰਨੇ। ਫੈਨ ਰਸੂਲ ਸਲਸਮ ਲੰਬੀ ਉਹਨਾਂ ਹਾਲ ਹੈ, ਕਿਉਂਕਿ ਅੱਲਾ ਦੇ ਰਸੂਲ ਸਲਾਮ 'ਤੇ ਕੋਈ ਨੋਹਾ ਨਹੀਂ ਗਿਆ। ਰਸੂਲ ਪਾਕ ਤੋਂ ਵੱਡਾ ਦੁਨੀਆ ਤੋਂ ਕਿੰਨਾ ਜਾਣਾ, ਕੋਈ ਵੈਣ ਨਹੀਂ ਪੈ, ਕੋਈ ਪਿੱਟ ਸਿਆਪਾ ਨਹੀਂ, ਯਾਦ ਨਾ ਕਰੇ। ਇਹ ਕੈਸ ਇਬਨ ਆਸਮ ਅਲ ਮਿਨਕਰੀ ਕਮੀ ਨਹੀਂ, ਇਹ ਸਰਦਾਰ ਦੀ ਕਹਾਣੀ ਕਿ 12 ਤੋਂ ਜ਼ਿਆਦਾ ਬੱਚੀਆਂ ਦਫਨ ਕਰ ਦਿੱਤੀ। ਔਰ ਕਿਹਾ, ਉਸ ਬੱਚੀ ਦਾ ਪਹਿਲੀਆਂ ਦਾ ਜਿਵੇਂ ਮਾਰੀਆਂ ਉਹ ਚੁੱਕੇ ਸਿਆਣੀ ਹੋ ਚੁੱਕੀ ਸੀ, ਅੱਜ ਤੱਕ ਉਹਦੀ ਆਵਾਜ਼ ਮੈਨੂੰ ਬੇਚੈਨ ਕਰਦੀ ਹੈ ਵੀ ਖੂਬ ਮੈਂ ਫਿਰਦਿਆਂ। ਉਹ ਕਹਿ ਰਹੀ, ਹਾਏ ਅੱਬਾ, ਅਜੇ ਤੱਕ ਰਸੂਲਾ ਰੋਂਦੇ ਰਹਿ। ਪਰ ਮੈਂ ਹੁਣ ਇਹ ਹੀ ਆ ਉਹਦਾ ਹੱਲ ਵੀ ਗੁਲਾਮ ਆਜ਼ਾਦ ਕਰ, ਸ਼ਾਇਦ ਅੱਲਾ ਤਾਲਾ ਤੇਰਾ ਉਹ ਗੁਨਾਹ ਮਾਫ਼ ਕਰ ਦੇ, ਅੱਲਾ ਉਹ ਜੁਰਮ ਜਿਹੜਾ ਤੇਰਾ ਬਖਸ਼ ਦੇ, ਕੰਮ ਤੁਸੀਂ ਭੈੜੇ ਕੀਤੇ।
ਔਰ ਰਸੂਲ ਕਰੀਮ ਅਲੈਹਿ ਸਲਾਮ ਦੀ ਆਮਦ ਦੁਨੀਆ ਦੇ ਇਸ ਤੋਂ ਹੀ ਰਹਿਮਤ ਹੈ। ਮਰੀਜ਼ ਸੀ ਦੁਨੀਆ, ਬਿਲਕੁਲ ਸਮਝੋ ਬਿਮਾਰਾਂ ਨਾਲ ਜਾਨ ਭਰਿਆ ਸੀ ਹਸਪਤਾਲ, ਕੋਈ ਕਿਸੇ ਮਰਦ ਫਸਿਆ, ਕੋਈ ਕਿਸੇ ਮਾਲੀ ਗੁਲਾਮ ਰਸੂਲ ਰਹਿਮਤੁਲਾਹ ਅਲੈਹ ਨੇ ਬੜੀ ਸੋਹਣੀ ਗੱਲ ਕਹੀ, ਮੈਂ ਇੱਥੇ ਖਤਮ ਕਰ ਦੇਣਾ, ਅਸੀਂ ਅਹਿਸਾਨ ਅੱਲਾਹ ਦੇ ਰਸੂਲ ਦਾ ਦੇ ਹੀ ਨਹੀਂ ਸਕੇ। ਐਂ ਦਰੂਦ ਸ਼ਰੀਫ ਪੜ੍ਹੋ, ਦਰੂਦ ਸ਼ਰੀਫ ਪਤਾ ਨਹੀਂ ਨਾ ਲੱਗਾ, ਮੰਤਰ ਸਮਝਾ ਬੇ ਕੰਮ ਕਰਨੀ ਸਾਨੂੰ ਦਰੂਦ ਸ਼ਰੀਫ ਦੱਸੋ, ਅੱਲਾਹ ਦੇ ਬੰਦਿਓ ਕੰਮ ਹੋਣਗੇ, ਮਗਰ ਪੜ੍ਹਨਾ ਸਿਰਫ ਹਜ਼ੂਰ ਅਲੈਹਿ ਸਲਾਮ ਦੇ ਅਹਿਸਾਨ ਦਾ ਖਿਆਲ ਕਰੋ। ਅੱਲਾਹ ਦੇ ਨਬੀ ਅਲੈਹਿ ਸਲਾਮ ਦੇ ਸਭ 'ਤੇ ਕਿੰਨੇ ਅਹਿਸਾਨ ਆ, ਅਸੀਂ ਪਤਾ ਨਹੀਂ ਕਿਹੋ ਜਿਹਾ ਕਾਫਰ ਬੇਦੀਨ ਹੁੰਦੇ, ਗਾਈਆਂ ਦੇ ਮੂਤ ਪੀਂਦੇ ਅਤੇ ਪੱਥਰ ਦੇ ਪੁੱਤਰਾਂ ਬੁੱਤਾਂ ਨੂੰ ਸਜਦੇ ਕਰਦੇ। ਅੱਲਾਹ ਦੇ ਰਸੂਲ ਦੀ ਬਰਕਤ ਨਾਲ ਸਾਨੂੰ ਸੱਚਾ ਦੀਨ ਮਿਲਿਆ, ਇਸ ਅਹਿਸਾਨ ਨੂੰ ਯਾਦ ਕਰਕੇ ਬਾਰ ਬਾਰ ਕਿ ਅੱਲਾਹ ਕਰੋੜਾਂ ਰਹਿਮਤਾਂ ਨਾਜ਼ਲ ਕਰ, ਦਿਨ ਰਾਤ ਬਾਰਿਸ਼ ਬਰਸਾ ਹਜ਼ੂਰ 'ਤੇ ਆਪਣੀ ਰਹਿਮਤਾਂ ਦੀ, ਜਿਨ੍ਹਾਂ ਦੇ ਸਦਕੇ ਸਾਨੂੰ ਇਹ ਦੀਨ ਇਸਲਾਮ ਮਿਲਿਆ। ਤੋ ਦੁਨੀਆ ਬਿਮਾਰ, ਕੋਈ ਬੱਚੀਆਂ ਮਾਰ ਰਿਹਾ, ਕੋਈ ਸ਼ਰਾਬਾਂ ਪੀ ਰਿਹਾ, ਕੋਈ ਜ਼ਨਾ ਕਰ ਰਿਹਾ, ਅਚਨ ਚੇਤ ਤਬੀਬ ਹੱਕਾਨੀ ਅਤੇ ਖੋਲੇ ਰਾਜ ਨਿਹਾਲੀ ਹੈ। ਅਚਾਨਕ ਦੁਨੀਆ 'ਚ ਰੱਬ ਨੂੰ ਤਰਸ ਆਇਆ, ਇੱਕ ਐਸਾ ਸੱਚਾ ਹਕੀਮ, ਐਸਾ ਮਾਰਜ ਆ ਗਿਆ ਜਿਹਨੇ ਮੱਕੇ ਦੇ ਸਫ਼ਰ 'ਤੇ ਖਰੋ ਕੇ ਐਲਾਨ ਕੀਤਾ, ਕਿਆ ਬਿਗਾਰੋ ਤੁਹਾਡਾ ਇਲਾਜ ਕਰਾਂ, ਜਿਹੜੇ ਜਿਹੜੇ ਰੋਗ ਹੈ ਕੱਟ ਦਿਆਂ। ਅਚਨ ਚੇਤ ਤਬੀਬ ਹੱਕਾਨੀ ਅਤੇ ਖੋਲੇ ਰਾਜ ਨਿਹਾਨੀ, ਦਰਦਮੰਦਾਂ ਦੇ ਰੋਗ ਗਵਾਏ ਅਤੇ ਫੈਜ਼ ਬੰਦੇ ਰਹਿਮਾਨੀ ਹੈ। ਖਜ਼ਾਨੇ ਲੁਟਾ ਕੇ ਭਰ ਲਓ ਚੋੜੀਆਂ, ਉਮਰ ਦੀ ਬਦਕਿਸਮਤੀ ਹੈ ਬੇ ਸਾਰਾ ਖਜ਼ਾਨਾ ਸਾਡੇ ਕੋਲ ਮੌਜੂਦ ਹੈ, ਅਸੀਂ ਟਿੱਕੇ ਕੋ ਮਾਸਕੋ ਖਾਂਦਾ, ਕੋ ਵਾਸ਼ਿੰਗਟਨ ਖਾਂਦਾ, ਇਹ ਇਹਨਾਂ ਮਲੂਨ ਲੋਕਾਂ ਦੀ ਬਦਕਿਸਮਤੀ ਔਰ ਲਾਂਤੀਆਂ ਦਾ ਹਿੱਸਾ ਵੀ ਕਾਫਰਾਂ ਦੇ ਜਾ ਕੇ ਪੈਰ ਚੁੰਮਦੇ ਫਿਰਦੇ। ਔਰ ਤੁਸੀਂ ਜਾਣਾ ਮੱਕੇ ਚਲੇ ਜਾਓ, ਮਦੀਨੇ ਚਲੇ ਜਾਓ, ਲੱਭਣਾ ਕੁਛ ਹੈ ਮੱਕਿਓਂ ਲੱਭਣਾ ਅਤੇ ਮਦੀਨੇ ਲੱਭਣਾ ਹੋਰ ਕਿਤੇ ਨਹੀਂ। ਨਾ ਜਹਾਂ ਮੈਂ ਅਮਨੋ ਅਮਾਂ ਮਿਲੀ ਨਾ ਮਤਾ, ਨਾ ਜਹਾਂ ਮੈਂ ਰਾਹ 'ਤੇ ਜਾਂ ਮਿਲੀ ਨਾ ਮਤਾਏ ਅਮਨੋ ਅਮਾਂ ਮਿਲੀ, ਜੋ ਦਵਾਏ ਦਰਦ ਨੇ ਹਾਂ ਮਿਲੀ ਤੋ ਮਿਲੀ ਬਹਿਸ਼ਤੇ ਹਿਜਾਜ ਨੇ। ਮੱਕੇ ਔਰ ਮਦੀਨੇ ਦੁੱਖਾਂ ਦਾ ਇਲਾਜ ਹੈ, ਆ ਜਾਓ ਮੁੜੇ ਆ ਜਾਏ ਵੀ ਤੁਹਾਡੀ ਕਿਸਮਤ ਹੈ, ਵਰਨਾ ਦਿਨ ਬ ਦਿਨ ਇਸੇ ਤਰ੍ਹਾਂ ਜ਼ਿਲਤ ਰਸਵਾਈ ਤੁਹਾਡਾ ਮੁਕੱਦਰ ਬਣਨੀ ਹੈ। ਵਾਖਿਰ ਦਾਵਾਨ ਅਲਹਮਦੁਲਿਲਾਹ ਰੱਬਿਲ ਆਲਮੀਨ, ਵਸੱਲੱਲਾਹੁ ਤਾਲਾ ਅਲਾ ਖੈਰ ਖਲਕੀ ਮੁਹੰਮਦਿਨ ਵਾਲਿਹਿ ਵਸਹਾਬਿਹਿ ਅਜਮਈਨ। الحمد لله وسلام على عباده الذين اصطفى। ਸਾਥੀਓ, ਇਹ ਬੱਚਾ ਤੁਹਾਡੇ ਸਾਹਮਣੇ ਉੱਠਿਆ ਅਸ਼ਫਾਕ ਦਾ ਨਾਂ, ਮੇਰੇ ਬਹੁਤ ਪੁਰਾਣੇ ਦੋਸਤ, ਆਪਣੀ ਦੋਸਤੀ ਅਤੇ ਤਾਲੁਕਾਤ ਨੂੰ ਭੁਲਾ ਦੇਣਾ ਇਸ ਤੋਂ ਬੜਾ ਕੋਈ ਸਮਝੋ ਅਫਸੋਸਨਾਕ ਹਾਦਸਾ ਨਹੀਂ ਹੋ ਸਕਦਾ। ਮੌਲਾਨਾ ਮਕਬੂਲ ਅਹਿਮਦ ਮੁਜਾਹਿਦ ਸਾਡੇ ਤੋਂ ਥੋੜ੍ਹੀ ਦੂਰੀ ਕਰਤ ਲਿਆ ਸਲਾਰਰ ਦੇ ਕੋਲ, ਉੱਥੇ ਸੀ, ਮੇਰੇ ਬਹੁਤ ਦੋਸਤ ਸੀ, ਔਰ ਉਸ ਮਾਨੇ ਜਿਹਨਾਂ ਦੀਆਂ ਕਿਤਾਬਾਂ ਤੋਂ ਮੈਂ ਬਹੁਤ ਫਾਇਦਾ ਉਠਾਇਆ, ਉਹਨਾਂ 'ਚ ਇੱਕ ਮੌਲਾਨਾ ਮਕਬੂਲ ਅਹਿਮਦ ਚੱਲਾ ਰਹਿਮਤ ਫਰਮਾਇਆ, ਸਾਊਦੀਆ 'ਚ ਉਹਨਾਂ ਨੂੰ ਬਹੁਤ ਅੱਛੀਆਂ ਕਿਤਾਬਾਂ ਮਿਲੀਆਂ ਹਜ 'ਤੇ ਗਿਆ, ਮੈਨੂੰ ਵੀ ਉਹਨਾਂ ਨੇ ਫਰਾਖ ਜਿਹੜੀ ਨਾ ਦਿੱਤੀਆਂ, ਪੰਡਾਂ ਬੰਨ ਬੰਨ ਕੇ ਮੈਂ ਲਿਆਉਂਦਾ ਰਿਹਾ, ਪੜ੍ਹਦਾ ਰਿਹਾ, ਇਸ ਤੋਂ ਅਜੇ ਤੱਕ ਮੇਰੇ ਦਿਲ 'ਚ ਉਹਨਾਂ ਦੀ ਮੁਹੱਬਤ ਹੈ। ਮੈਂ ਉਹਨਾਂ ਵਾਸਤੇ ਦੁਆ ਕਰਨਾ ਕੱਲਾ ਜਨਤੁਲ ਫਿਰਦੌਸ ਜਗ੍ਹਾ 'ਤੇ। ਇਹ ਬੱਚਾ ਥੋੜ੍ਹੇ ਦਿਨ ਆਇਆ, ਉਸ ਦਿਨ ਵੀ ਆਇਆ ਸੀ, ਹੁਣ ਵੀ ਇਸ ਮੈਨੂੰ ਰੁਕਾ ਦਿੱਤਾ। ਮੇਰਾ ਇਹਦੇ ਨਾਲ ਵਾਅਦਾ ਸੀ ਕਿ ਜੁੰਮੇ 'ਤੇ ਐਲਾਨ ਕਰਨ ਪਈ ਤਿਆਰੀ ਕਿਸਮਤ, ਉੱਥੇ ਪਿੰਡ 'ਚ ਇਹਨਾਂ ਨੇ ਮਸਜਿਦ ਬਣਾਈ ਹੈ, ਇੱਡੇ ਇਹਨਾਂ ਕੋਲ ਵਸਾਇਲ ਨਹੀਂ ਜੋ ਇਹਨਾਂ ਦੇ ਪੱਲੇ ਸੀ ਲਾ ਚੁੱਕੇ, ਹੁਣ ਇੱਕ 20,000 ਰੁਪਇਆ ਜਿਹੜਾ ਉਹਦੇ ਨਾਲ ਬਾਕੀ ਸਾਰਾ ਕੰਮ ਮੁਕੰਮਲ ਹੋ ਸਕਦਾ। ਇਸ ਵਾਸਤੇ ਇਹਦੇ ਨਾਲ ਰਮਦਾਨ ਸਰਫੀ ਸਾਹਿਬ ਵੀ ਮੇਰੇ ਦੋਸਤ ਆਏ ਸੀ, ਇਹ ਬੱਚਾ ਵੀ ਮੇਰੇ ਦੋਸਤ ਦਾ ਪੋਤਾ ਹੈ। ਅੱਜ ਮੇਰੀ ਸਾਰੇ ਤੁਹਾਡੇ ਸਾਥੀਆਂ ਕੋਲ ਦਰਖਾਸਤ ਹੈ ਵੀ ਜੇ ਹੁਣ ਪੂਰਾ ਕਰ ਦਿਓ ਤਦ, ਵਰਨਾ ਜਿਹਨਾਂ ਨੂੰ ਰੱਬ ਨੇ ਦਿੱਤਾ ਫਿਰ ਭੇਜ ਦੇਣੇ, 20,000 ਰੁਪਇਆ ਇਸ ਬੱਚੀ ਦੀ ਝੋਲੀ ਪਾ ਦਈਏ, ਮੈਂ ਇਹਨਾਂ ਮੌਲਾ ਦੀ ਕਬਰ 'ਚ ਵੀ ਉਹਨਾਂ ਨੂੰ ਰਾਹਤ ਮਿਲੂਗੀ, ਮੇਰੇ ਵਾਸਤੇ ਵੀ ਖੁਸ਼ੀ ਦਾ ਸਮਾਨ ਹੋਊਗਾ। ਮੇਰੇ ਬਹੁਤ ਜਿਗਰੀ ਦੋਸਤਾਂ 'ਚ ਸੀ ਔਰ ਮੈਂ ਉਹਨਾਂ ਦੇ ਅਹਿਸਾਨ ਦਾ ਮੁਹਤਰਫ ਹਾਂ। ਅੱਲਾਹ ਆਦਰ ਦੇ ਅਤੇ ਬੱਚੇ ਨੂੰ 20,000 ਰੁਪਇਆ ਪੂਰਾ ਕਰਕੇ ਦੇ ਦਿਓ, ਇਹ ਤੁਹਾਡੇ ਵਾਸਤੇ ਉਹ ਮਸਜਿਦ ਜਿਹੜੀ ਸਦਕਾ ਜਾਰੀ ਆਊਗੀ, ਬਿਲਕੁਲ ਜ਼ਰੂਰਤ ਹੈ ਉੱਥੇ, ਔਰ ਇਹਨਾਂ ਕੋਈ ਇੰਨੇ ਵਸਾਇਲ ਨਹੀਂ, ਇਸ ਤੋਂ ਅੱਲਾਹ ਤਾਲਾ ਮਦਦ ਫਰਮਾਇਆ ਅਤੇ ਪੂਰਾ ਕਰ ਦੇਣਾ, ਹੁਣ ਦੇ ਦਿਓ ਜਾਂ ਇਹ ਭੇਜ ਦਿਓ, ਅੱਲਾਹ ਤਾਲਾ ਕਬੂਲ ਫਰਮਾਇਆ ਤੁਹਾਡਾ। ਇਹ ਦੂਸਰਾ ਐਲਾਨ ਕਿ ਬੱਚਾ ਕਾਸ਼ਿਫ ਅਲੀ, ਆਪਣਾ ਪਿਆਰਾ ਬੱਚਾ, ਇਹਦੇ ਦਾਦਾ ਉਹ ਵੀ ਆਪਣੇ ਦੋਸਤ ਸੀ ਮਲਕ ਹਾਜੀ ਮੁਹੰਮਦ ਸ਼ਫੀ ਸਾਹਿਬ, ਕੱਲ੍ਹ ਉਹਨਾਂ ਦਾ ਇੰਤਕਾਲ ਹੋ ਗਿਆ, ਬੜੇ ਦੋਸਤ ਸੀ ਆਪਣੇ, ਬੜੀ ਇੱਜ਼ਤ ਕਰਨ ਵਾਲੇ ਸੀ, ਔਰ ਬੱਚੇ ਨੇ ਜਿਹੜੀ ਗੱਲ ਸੁਣਾਈ ਅਤੇ ਉਹਨਾਂ ਦਾ ਆਖਰੀ ਵਕਤ ਜਿਹੜਾ ਉਹ 'ਤੇ ਸਮਝੋ ਰਸ਼ਕ ਆਉਂਦਾ ਕਿ ਜਿਵੇਂ ਵੀ ਜ਼ਿੰਦਗੀ ਗੁਜ਼ਰੀ, ਅੱਲਾਹ ਤਾਲਾ ਮੈਨੂੰ ਉਹਨਾਂ ਨੂੰ ਸਾਰਿਆਂ ਸਾਥੀਆਂ ਨੂੰ ਮਾਫ਼ ਕਰਵਾ। ਆਉਂਦਾ ਬੱਚਾ ਕਿ ਬਿਲਕੁਲ ਦਾਦੀ ਕੋਲ ਸੀ, ਉਸ ਵੇਲੇ ਨੇ ਆਖਿਆ ਗੱਲ ਸੁਣ, ਮੇਰੇ ਬਾਅਦ ਕਿਸੇ ਬੱਚੇ ਨਾਲ ਬੇਇਨਸਾਫ਼ੀ ਨਹੀਂ ਹੋਣੀ ਚਾਹੀਦੀ, ਅਤੇ 8 ਵਾਰੀ ਕਲਮਾ ਸ਼ਰੀਫ ਪੜਿਆ, ਜਾਨ ਅੱਲਾਹ ਦੇ ਅੱਲਾਹ, ਇਹ ਕੋਈ ਛੋਟੀ ਜਿਹੀ ਗੱਲ,
ਕਿ ਆਦਮੀ ਨੂੰ ਅੱਲਾਹ ਤਾਲਾ ਆਖਰ ਵਕਤ ਕਲਮਾ ਨਸੀਬ ਕਰਦੇ, ਜਿਵੇਂ ਮੁਹੱਦਸ ਅਬੂ ਜ਼ਰਾ ਰਹਿਮਤੁੱਲਾਹ ਅਲੈਹ ਦਾ ਪੜ੍ਹਿਆ, ਵੀ ਜਦੋਂ ਵਕਤ ਆਖਰ ਆਇਆ ਲੋਕ ਉਹਨਾਂ ਦੇ ਕੋਲ ਕਲਮਾ ਪੜ੍ਹ ਲੱਗ ਪਏ, ਉਹਨਾਂ ਆਖਿਆ ਗੱਲ ਸੁਣੋ ਚੁੱਪ ਹੋ ਜਾਓ। ਆਪ ਸਾਰੀ ਉਮਰ ਹਦੀਸ ਬਿਆਨ ਕਰਦਿਆਂ ਗੁਜ਼ਰੀ ਸੀ, ਲੱਗ ਪਏ ਕਿ ਮੈਨੂੰ ਇਹ ਹਦੀਸ ਫਲਾਂ ਨੇ ਸੁਣਾ ਸਹਾਬੀ ਤੱਕ ਪਹੁੰਚੇ, ਔਰ ਬਾਅਦ ਚ ਆਖਿਆ ਅੱਲਾਹ ਦੇ ਰਸੂਲ ਨੇ ਕਿਹਾ ਜਿਹਦਾ ਆਖਰੀ ਕਲਾਮ ਲਾ ਇਲਾਹ ਹੋਵੇ। ਆਪ ਕਹਿੰਦੇ ਚੁੱਪ ਕਰੋ, ਮੈਂ ਤੁਹਾਨੂੰ ਇਹ ਸੁਣਾਉਣਾ ਕਿ ਹਦੀਸੇ ਪਾਕ ਮੇਰੇ ਤੱਕ ਕਿਤਨਾ। ਜਦੋਂ ਇੱਥੇ ਪਹੁੰਚੇ ਕਿ ਹਜ਼ੂਰ ਨੇ ਫਰਮਾਇਆ ਕਿ ਜਿਸਕਾ ਆਖਰੀ ਕਲਾਮ ਲਾ ਇਲਾਹ ਇਲਾਹ ਹੋ, ਬਸ ਇਹ ਕਿਹਾ ਹਦੀਸ ਬਿਆਨ ਕਰਦੇ ਅੱਲਾਹ ਦੇ ਹਵਾਲੇ ਹੋ ਗਿਆ, ਅਗਲੇ ਵੀ ਪੂਰਾ ਕਰ ਸਕੇ ਕਿ ਉਹ ਜੰਨਤ 'ਚ ਦਾਖਲ ਹੋ ਗਿਆ। ਇੰਨਾ ਹੀ ਕਿਹਾ ਕਿ ਜਿਸਕਾ ਆਖਰੀ ਕਲਾਮ ਲਾ ਇਲਾਹ ਹੁਆ, ਤੋ ਅੱਲਾਹ ਹਰ ਇੱਕ ਨੂੰ ਨਸੀਬ ਕਰੇ। ਆਖਰ ਵਕਤ ਕਲਮਾ ਨਸੀਬ ਹੋ ਜਾਏ, ਅੱਲਾਹ ਦੇ ਰਸੂਲ ਦਾ ਜ਼ਿਕਰ ਜ਼ਬਾਨ 'ਤੇ ਆ ਜਾਏ, ਬੇੜਾ ਪਾਰ, ਤਾਂ ਅੱਲਾਹ ਤਾਲਾ ਜੰਨਤ ਉਲ ਫਿਰਦੌਸ ਜਗ੍ਹਾ ਦੇ। ਇਨਸ਼ਾ ਅੱਲਾਹ ਨਮਾਜ਼ ਤੋਂ ਬਾਅਦ ਉਹਨਾਂ ਦੀ ਦੁਆ ਮਗਫਰਤ ਕਰਨੀ ਹੈ, ਦੂਸਰੇ ਮਰਹੂਮੀ ਲਈ ਕਰਾਂਗੇ। ਤਾਂ ਬੱਚੇ ਨੂੰ ਮਸਜਿਦ ਦੇ ਸਿਲਸਿਲੇ 'ਤੇ ਤਾਮ ਬਿਲਕੁਲ ਹੋਣਾ ਚਾਹੀਦਾ। ਕੱਲ੍ਹ ਬਰੋਜ਼ ਹਫ਼ਤਾ ਬਾਅਦ ਨਮਾਜ਼ ਮਗਰ ਮਸਜਿਦ ਉਮਰ ਗੁਲਬਾਰ ਕਲੋਨੀ ਮੇ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਕਾ ਮਕਸਦ ਬੇਸਤ ਕੇ ਮੌਜੂ ਪਰ ਖਿਤਾਬ ਹੋਗਾ। ਇਹ ਪ੍ਰੋਗਰਾਮ ਤਨਜ਼ੀਮ ਇਸਲਾਮੀ ਕੇ ਤਹਿਤ ਹੋਗਾ। ਮਰਕਜ਼ੀ ਨਾਜ਼ਮ ਦਾਵਤ ਓ ਤਰਬੀਅਤ ਖਿਤਾਬ ਫਰਮਾਏਂਗੇ। ਸ਼ਿਰਕਤੀ ਦਾਵਤ ਆ ਮਸਜਿਦ ਉਮਰ ਗੁਲਬਾਰ ਕਲੋਨੀ ਕੱਲ੍ਹ ਬਰੋਜ਼ ਹਫ਼ਤਾ ਬਾਅਦ ਨਮਾਜ਼ ਮਗਰ ਇਸ਼ਾ ਕੇ ਮਗਰ। ਅੱਛਾ ਜੀ, ਇਹ ਕੀ ਦਿਨ ਸੀ ਡੀ ਔਰ ਕੇਸ ਕਾ ਐਲਾਨ ਕਰਦੇ। ਪਿਛਲੇ ਚਾਰ ਜੁਮੇ ਕੀ ਆਡੀਓ ਔਰ ਵੀਡੀਓ ਮੌਜੂਦ ਹੈ। ਪਿਛਲਾ ਜੁਮਾ ਹਜ਼ੂਰ ਸੱਲ ਸਲਮ ਕੀ ਬੇਟੀਓ ਕੀ ਵੀਡੀਓ ਔਰ ਆਡੀਓ ਵੀ ਆ ਗਈ ਹੈ। ਇਸਕੇ ਇਲਾਵਾ ਖਵਾਤੀਨ ਕੇ ਲੀਏ ਪਰਦੇ ਕੀ ਹਮ ਕੀ ਆਡੀਓ ਵੀ ਦਸਤਿਆਬ ਹੈ। ਇਸਕੇ ਇਲਾਵਾ ਸ਼ਾਨ ਔਲੀਆ ਅੱਲਾਹ ਕੌਣ ਲੋਗ ਹੈ ਇਸਕੀ ਆਡੀਓ ਪਰ ਜ਼ਰੀ ਯੂਨੀਵਰਸਿਟੀ ਕਾ ਬੇਮਿਸਾਲ ਸਵਾਲ ਓ ਜਵਾਬ ਕੀ ਸੀ ਡੀ ਆ ਚੁੱਕੀ ਹੈ। ਮਸਜਿਦ ਕੇ ਹਾਲ ਸੇ ਰਾਣਾ ਅਕਰਮ ਸਾਹਿਬ ਕੇ ਪਾਸ ਮੌਜੂਦ, ਲੈ ਲਿਆ ਕਰੋ ਅੱਲਾਹ ਤਾਲਾ ਮਿਹਰਬਾਨੀ ਫਰਮਾ। ਸੀ ਡੀ ਜਿਹੜੇ ਲੋਕ ਮੁਨਾਜ਼ਰੇ ਦੀ ਲੈ ਕੇ ਗਏ ਉਹਨਾਂ ਦੀ ਸ਼ਿਕਾਇਤ ਆਈ ਬਹੁਤ, ਉਹ 'ਚ ਪੱਲੇ ਕੁਛ ਨਹੀਂ ਪਿਆ। ਚਲੋ ਸੀ ਡੀ ਓ ਨਹੀਂ ਬਣ ਸਕੀ, ਠੀਕ ਆ, ਆਡੀਓ ਜਿਹੜੀ ਹੈ ਠੀਕ, ਇਹ ਬਿਲਕੁਲ ਸਹੀ ਆਵਾਜ਼ ਹੈ। ਜੇ ਉਹ ਤਸਵੀਰ ਨਹੀਂ ਆਉਂਦੀ ਤਾਂ ਖਰੀਦ ਲਓ, ਗੱਲ ਦੀ ਸਮਝ 'ਚ ਆਉਣੀ ਚਾਹੀਦੀ। ਤਹਿਰੀਕ ਇਸਲਾਮੀ ਕਾ ਇਜਮਾ ਪਰਸੋਂ ਬਰੋਜ਼ ਐਤਵਾਰ ਮੌਰਖਾ 22 ਵਕਤ 8 ਵਜੇ ਸ਼ੁਰੂ ਹੋਗਾ। ਬਾਬ ਸ਼ਿਰਕਤ ਫਰਮਾਏ। ਮਾਹ ਅਗਸਤ ਕਾ ਮਾਹਨਾਮਾ ਇੱਫਤ ਬੱਚੀਆਂ ਵਾਸਤੇ ਕਾਰੀ ਫਕੀਰੁੱਲਾ ਸੇ ਹਾਸਲ ਕਰੇ। ਇਹ ਕੀ ਸਵਾਲ ਜੇ ਗਾਏ ਕੇ ਗੋਸ਼ਤ ਮੇਂ ਬਿਮਾਰੀ ਹੈ, ਕਿਆ ਇਹ ਕੋਈ ਹਦੀਸ ਅਗਰ ਹੈ ਤਾਂ ਫਿਰ ਕੁਰਬਾਨੀ ਗਾਏ ਕੀ ਕਿਉਂ? ਕੁਰਬਾਨੀ ਗਾਏ ਦੀ ਬਿਲਕੁਲ ਸੁਨਤ ਹੈ। ਕੁਰਾਨੇ ਮਜੀਦ 'ਚ ਹੁਕਮ ਆ ਮੂਸਾ ਅਲੈਹਿਸ ਸਲਾਮ ਨੂੰ ਗਾਏ ਦਬਾ ਕਰੋ। ਕੁਰਬਾਨੀ ਵੀ ਠੀਕ ਆ, ਗਾਏ ਵੀ ਹਲਾਲ ਆ, ਕੋਈ ਸ਼ੱਕ ਨਹੀਂ। ਮਗਰ ਜਿਸ ਤਰ੍ਹਾਂ ਯਾਰ ਕਈਆਂ ਨੂੰ ਜਿਹੜਾ ਚਨੇ ਦੀ ਦਾਲ ਉਹਦੇ ਨਾਲ ਨਹੀਂ ਠੀਕ, ਹਵਾ ਹੋ ਜਾਂਦੀ ਹੈ, ਮਸਰਾਂ ਦੀ ਦਾਲ ਨਾਲ ਹੋ ਜਾਂਦੀ ਹੈ। ਆਖਿਰ ਹਰ ਸ਼ਹਿ 'ਚ ਨਫੇ ਵੀ ਆ ਅਤੇ ਕੁਛ ਨੁਕਸਾਨ ਵੀ, ਉਹ ਆਦਮੀ ਨੂੰ ਆਪਣੀ ਤਬੀਅਤ ਦੇਖਣੀ ਚਾਹੀਦੀ। ਇਸ ਤੋਂ ਅੱਲਾਹ ਦੇ ਰਸੂਲ ਅਲੈਹਿ ਸਲਾਮ ਬਿਲਕੁਲ ਹਦੀਸ ਫਰਮਾਈ ਹੈ ਕਿ ਗਾਏ ਦਾ ਦੁੱਧ ਪੀਆ ਕਰੋ, ਇਹ ਸ਼ਿਫਾ ਹੈ। ਅਤੇ ਗੋਸ਼ ਜਿਹੜਾ ਬਿਮਾਰੀ ਹੈ, ਇਹ ਨਹੀਂ ਸਾਰਿਆਂ ਲਈ ਹੈ, ਜਿਹਨੂੰ ਨਹੀਂ ਮੁਆਫਕ ਉਹਦੀ ਬਿਮਾਰੀ, ਬਿਮਾਰੀ ਹੱਕੀ ਹੈ, ਸ਼ਕੀਲ ਹੈ, ਏਡੀ ਜਲਦੀ ਹਜ਼ਮ ਨਹੀਂ ਹੁੰਦਾ, ਬਹੁਤ ਔਖਾ, ਇਹਦੇ ਨਾਲ ਕੱਟਾ ਬਹੁਤ ਛੇਤੀ ਹਜ਼ਮ ਹੋ ਜਾਂਦਾ। ਉਸ ਚੀਜ਼ਾਂ 'ਚ ਅੱਲਾਹ ਤਾਲਾ ਜੁਦੀ ਜੁਦੀ ਤਾਸੀਰ ਕੀ, ਹਲਾਲ ਹਰਾਮ ਦਾ ਮਸਲਾ ਨਹੀਂ ਹੈ, ਅਤੇ ਨਾ ਸਾਰੇ ਲੋਕਾਂ ਲਈ ਹੈ। ਇਬਨੇ ਕਈਮ ਨੇ ਬੜੀ ਪਿਆਰੀ ਗੱਲ ਕੀ ਹੈ, ਜਿਹੜਾ ਲੋਕ ਪੜ੍ਹ ਲੈਂਦੇ ਨਾ ਸ਼ਹਿਜ ਸ਼ਿਫਾ ਹੈ, ਗੱਲ ਤਾਂ ਕੁਰਾਨ 'ਚ ਹਰ ਇੱਕ ਖਾਣ ਲੱਗ ਪਿਆ, ਜਿਹੜਾ ਅੱਗੇ ਹੀ ਗਰਮ ਤਬੀਅਤ ਹੁੰਦਾ ਉਹਨੂੰ ਅੱਗ ਲੱਗ ਉੱਠ ਰਹੀ ਫਿਰ ਆਉਂਦੇ। ਕੁਰਾਨ ਕਿੱਧਰ ਗਿਆ? ਕੁਰਾਨ ਨੇ ਕਦੋਂ ਆਖਿਆ ਸੀ ਸਾਰੇ ਖਾਈ? ਫਿਰ ਹਰ ਸ਼ਖਸ ਨੂੰ ਚਾਹੀਦਾ ਆਪਣਾ ਮਿਜ਼ਾਜ ਵੇਖੇ, ਆਪਣਾ ਇਲਾਕਾ ਵੇਖੇ, ਮੌਸਮ ਵੇਖੇ। ਇੱਥੇ ਇਬਨ ਕਈਮ ਦੀ ਪੂਰੀ ਕਿਤਾਬ ਤਿੱਬੇ ਨਬੀ ਪੜ੍ਹਨੀ ਚਾਹੀਦੀ, ਤਬੀਬ ਨੂੰ ਪੁੱਛੇ। ਅੱਲਾਹ ਦੀ ਹਰ ਸ਼ਹਿ 'ਚ ਨਫ਼ਾ ਵੀ ਆ ਅਤੇ ਕੁਛ ਖਤਰਾਤ ਵੀ ਆ, ਪੁੱਛ ਕੇ ਵਰਤਣਾ ਚਾਹੀਦਾ। ਇਹ ਕੋਈ ਨਹੀਂ ਵਿਕੇ ਗੱਲ ਨੂੰ ਲੈ ਲੈ, ਹਦੀਸੇ ਪਾਕ ਠੀਕ ਹੈ ਕਿ ਦੁੱਧ ਪੀਓ, ਦੁੱਧ ਸ਼ਿਫਾ ਹੈ, ਔਰ ਕਈਆਂ ਲੋਕਾਂ ਵਾਸਤੇ ਗੋਸ਼ਤ ਜਿਹੜਾ ਉਹ ਨੁਕਸਾਨ ਦੇ ਨਹੀਂ ਛੇਤੀ ਹੈ। اللهم صل على سيدنا ونبينا ومولانا محمد وعلى آله وصحبه بارك وسلم اللهم اغفر للمؤمنين والمؤمنات والمسلمين والمسلمات الأحياء منهم والأموات إن الله يأمر بالعدل والإحسان وإيتاء ذي القربى وينهى عن الفحشاء والمنكر والبغي يعظكم لعلكم تذكرون ਰੱਬ ਦੇ ਰਸੂਲ ਦੀ ਦੁਆ ਰੱਬ ਦੀ ਕਸਮ ਮੈਂ ਸਾਰਿਆਂ ਬੇਈਮਾਨਾਂ ਨੂੰ
ਬਦਨ ਦੇ ਅੰਦਰ ਕਿਤੇ ਕੋਈ ਵੱਖ ਵੱਖ ਨਾ ਦੇਖਿਆ ਹੋਇਆ। ਗੁਰੂ ਨਾਨਕ ਮਹਾਰਾਜ ਕਹਿੰਦਾ ਲੱਤਾਂ ਨੂੰ ਚੀਕ ਕੇ ਐਸ ਪੁਰਾਣੇ ਕੂਚ ਛੱਡ ਸਿੱਟੇ ਉਤਾਰੇ, ਪਰ ਹਜ਼ੂਰ ਸਰਾਣੇ ਖੜੇ ਹੋ ਗਿਆ ਦੂਜੇ ਮੌਕਾ ਤੇ ਅਤੀਸ਼ਾ ਕਹਿੰਦੇ ਨਾ ਨਾ ਜਾ ਕੇ ਆ ਗੱਲ ਕਰੋ, ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ ਸੀ ਮੁਖਾਲਫਤ ਕਰੋਗੇ ਤਬਾਹ ਹੋ ਗਿਆ। ਸੱਚ ਪਾਇਆ ਕਿ ਨਹੀਂ ਪਾਇਆ, ਨਿਕਲੀਆਂ ਠੀਕ ਕਿ ਨਹੀਂ, ਉਸੇ ਹਾਲਤ ਮਿਲ ਰਹੀ ਹੈ। ਕਿਆ ਯਾਰ ਸੁਣਾ, ਤੁਸੀਂ ਇਹਨਾਂ ਮੁੱਦਿਆਂ ਨਾਲ ਗੱਲਾਂ ਕਰਦੇ ਜੇ ਇਹਦੇ ਲਾਸ਼ਾਂ ਹੈ ਇਹਨਾਂ ਨੂੰ ਸੁਣਾਉਂਦੇ ਜੇ। ਅੱਲਾਹ ਨੇ ਸੁਣਿਆ ਕਿ ਉਮਰ ਰੱਬ ਦੀ ਕਿਸਮ ਹੈ ਤੁਹਾਡਾ ਜ਼ਿਆਦਾ ਸੁਣ ਰਿਹਾ, ਮਗਰ ਹੁਣ ਬੋਲ ਨਹੀਂ ਬੋਲਣ ਦੀ ਇਜਾਜ਼ਤ ਨਹੀਂ। ਹੁਣ ਇਹਨਾਂ ਦੇ ਦਿਲਾਂ 'ਤੇ ਮੇਰੀਆਂ ਗੱਲਾਂ ਨੇੜਿਆਂ ਨੂੰ ਕਿ ਮੁਖਾਲਫਤ ਕੀਤੀ ਜੀ ਨਬੀ ਜੀ ਕੀ ਹੈ। ਤੋ ਉਹਨਾਂ ਦੋਵਾਂ ਗੱਲਾਂ ਆਪਾਂ ਨੂੰ ਭਾਈ ਤੁਹਾਡੇ ਸਾਹਮਣੇ ਆ ਚਲੋ ਬਣਾ ਤੇ ਹਜ਼ੂਰ ਦੀ ਚਾਰ ਬੇਟੀਆਂ ਦਾ ਥੋੜ੍ਹਾ ਥੋੜ੍ਹਾ ਤਜ਼ਕਰਾ ਆ ਗਿਆ। ਅੱਲਾਹ ਤਾਲਾ ਰਸੂਲ ਕਰੀਮ ਰੱਬ ਦੇ ਔਲਾਦ ਰੱਬ ਦੇ ਦੋਸਤਾਂ ਦੀ ਮੁਹੱਬਤ ਸਾਡੇ ਦਿਲਾਂ 'ਚ ਘੁੱਟ ਘੁੱਟ ਕੇ ਪਾਏ, ਪਰ ਦਾਦਾ ਅਸਰ ਵੀ ਆਪਸ ਦੇ ਮਨ ਦੇ ਕਦਮਾਂ ਕਰੇ ਬਾਤ ਬਣਾਵਾਂ। ਅਲਹਮਦੁਲਿਲਾਹ ਰੱਬਿਲ ਆਲਮੀਨ ਵਸੱਲੱਲਾਹੁ ਤਾਲਾ ਅਲਾ ਖੈਰਿ ਖਲਕਿਹਿ ਮੁਹੰਮਦਿਨ ਵਅਲੀਹਿ ਵਅਸਹਾਬਿਹਿ। ਪੜ੍ਹਦਾ ਹੈ